जस टीवी देख रहे हो तुसी, मैं के पी सिंह टू द पॉइंट में तुहाडा स्वागत करता हूं। समेत सैनी, बहुत लोगों के सुनेहे आए हैं, असी लोगों के मुद्दे चखते हैं तो लोगों के सुनेहे आए कि तुसी समेत सिंह सैनी ना को, सिर्फ समेत सैनी को। कोई कहिंदा इसनों मुलजम सैनी को, कोई इसनों कहिंदा कातल सैनी को, पर अदालती कार्रवाइयां तो बाद ही सब कुछ तय हो पाएगा कि कहना की है। पर सिंह लाउणा या ना लाउणा ये तुहाडे अपने विवेक ते निर्भर करदा। इहो जिहे कोई होर सवाल भी आए हैं, इन्हां सवालों के विचाले भी आए कि कहिंदे सरकारां रलियां होईयां आपस में, इसलिए समेत सैनी नूं गिरफ्तार नहीं किया जा रहा। कोई कहिंदे है कि केंद्र वल्लों शह, कोई कहिंदे इत्थों वाली सरकार नहीं चाहुंदी उस नूं गिरफ़्तार किया जाए। बहुत सारे सवाल है आम लोगों के, सवाल क्यों पूछा जाएगा वड्डा, शिकंजे तो बाहर क्यों सैनी। वड़ा सवाल एको पूछा जाएगा इस डिबेट में, वड़ा सवाल यह पूछा जाएगा साबका डीजीपी समेत सैनी नूं सलाखां पिछे लियाउण च नाकामी क्यों। इस सवाल से असी बहस करांगे, पैनल साडा मौजूद हैगा, उन्हां तुहाडा तारुफ करा रहे हैं। कैप्टन संदीप सिंह संधू, पोलिटिकल एडवाइजर टू सीएम पंजाब, मुख्यमंत्री दे सियासी सलाहकार ने कैप्टन संदीप सिंह संधू, तुहाडा बहुत स्वागत है संधू साहब। कुलतार सिंह संधवा MLA ने, विधायक ने आम आदमी पार्टी के कोटकपुरा तो, कुलतार सिंह संधवा सर तुहाडा भी बहुत स्वागत है सर। गुरचरण सिंह गरेवाल, इन्हां कोल दो भूमिकावां ने, श्रोमणी गुरद्वारा प्रबंधक कमेटी के मैंबर भी ने ते श्रोमणी अकाली दल के मैंबर भी ने। गुरचरण सिंह गरेवाल हरां नूं इस करके सद्दे, गरेवाल साहब सर तुहाडा भी बहुत स्वागत है सर। पहला सवाल कैप्टन संदीप सिंह संधू तुहानूं करना चाहूंगा। कैप्टन संदीप सिंह संधू, मेरा सवाल बड़ा साधारण है, तुहाडी सरकार जानबुझ के सैनी नूं गिरफ्तार नहीं कर रही, तुहाडे ते इल्जाम लग रहे हैं, कैप्टन संदीप सिंह संधू। KP जी सत श्री अकाल, सब तो पहला तां धन्नवाद तुहाडा, तुसीं इस डिबेट ते बुलाया, सत श्री अकाल जी। पर मैं सच्चाई जिहड़ी हैगी आ तुहाडे सारिआं दे सामणे आ, पिछले एक महीने या सवा महीने विच जिस तरीके नाल फॉर्मर DGP समेत सिंह सैनी दे जिंदगी दे हालात बदले है वो तुहाडे सामणे है। एक केस की तफतीश शुरू हुई और उस जिहड़ी तफतीश थी अज इस स्टेज ते आ गई है कि जिहड़ी उन्हां दी जमानत है वो हुण सुप्रीम कोर्ट जिहड़ी साडी सब तो उच्ची अदालत है उहदे कोले पहुंच गई हैगी है, भावें लोअर कोर्ट सी, भावें सैशन कोर्ट सी, भावें हाई कोर्ट सी। सो जे सरकार का मनशा ही ना हुंदा या कैप्टन अमरिंदर सिंह जी की यह सोच ना हुंदी तां अज हालात इत्थों तक नहीं पहुंचने सी जिथे पहुंचे भी है। इस तों इलावा जिहड़ा मंदभागियां घटना होईयां 2012 ते 17 विच उस टाइम अकाली दल भाजपा सरकार सी, अज जिहड़े ओह केसिस भी हैगे आ उहनां दे विच भी चार शीटां दायर हो चुकियां हैगियां। ओह जिहड़ी लड़ाई है मानयोग अलग अलग अदालतां दे विच जिहड़ी पंजाब सरकार है ਉਹ ਹਰ ਅਦਾਲਤ ਵਿੱਚ ਉਹ ਲੜਾਈ ਅਲੱਗ ਲੜ ਰਹੀ ਹੈ। ਸੋ ਇਸ ਦੇ ਵਿੱਚ ਇਹ ਗੱਲ ਕਹਿਣੀ ਕਿ ਜੀ ਇਹ ਸਲਾਖਾਂ ਦੇ ਪਿੱਛੇ ਕਿਉਂ ਨਹੀਂ, ਸਲਾਖਾਂ ਦੇ ਪਿੱਛੇ ਤਾਂ ਜਦੋਂ ਇੰਨੀ ਕਾਰਵਾਈ ਲੈ ਕੇ ਆਪਾਂ ਇੱਥੋਂ ਤੱਕ ਪਹੁੰਚ ਗਏ ਹਾਂ ਤਾਂ ਅੱਗੇ ਵੀ ਕਾਰਵਾਈ ਉਸੇ ਤਰੀਕੇ ਨਾਲ ਹੀ ਹੋਣੀ ਹੈ। ਸੰਧੂ ਸਾਹਿਬ ਉਹ ਫਰਾਰ ਕਿਉਂ ਹੋ ਗਿਆ? ਦੇਖੋ ਫਰਾਰ ਜਿਹੜਾ ਸ਼ਬਦ ਆਪਾਂ ਕਹਿੰਦੇ ਹਾਂ, ਆਪਾਂ ਇਸ ਕੇਸ ਨੂੰ ਲੈ ਕੇ ਚੱਲੀਏ ਤਾਂ ਪਹਿਲਾਂ ਇਸ ਕੇਸ ਦੇ ਵਿੱਚ ਜਦੋਂ ਸ਼ੁਰੂਆਤ ਹੋਈ ਤਾਂ ਨਾਲ ਦੀ ਨਾਲ ਜਦੋਂ ਉਹਨਾਂ ਨੇ ਐਂਟੀਸਪੇਟਰੀ ਬੇਲ ਲੈਣ ਦੀ ਕੋਸ਼ਿਸ਼ ਕੀਤੀ ਉਸ ਦਾ ਬੜੇ ਜਿਹਨੂੰ ਕਹਿ ਲਓ ਜਿਸ ਤਰੀਕੇ ਨਾਲ ਵੀ ਉਸ ਉੱਥੇ ਕੋਰਟ ਦੇ ਵਿੱਚ ਉਸ 'ਚ ਬਹਿਸ ਹੋ ਸਕਦੀ ਸੀ, ਬਹਿਸ ਕੀਤੀ ਗਈ, ਪਰ ਜਿਹੜੀ ਮਾਨਯੋਗ ਅਦਾਲਤ ਸੀ ਉਹ ਉਸਨੇ ਇਹਨਾਂ ਨੂੰ ਐਂਟੀਸਪੇਟਰੀ ਬੇਲ ਦੇ ਦਿੱਤੀ, ਨਾਲੇ 3 ਦਿਨ ਦਾ ਨੋਟਿਸ ਜਾਰੀ ਕਰ ਦਿੱਤਾ ਵੀ ਜੇ ਇਹਨਾਂ ਨੂੰ ਕੁਛ ਕਰਨਾ ਹੈ। ਤਫਤੀਸ਼ ਅੱਗੇ ਵਧੀ, ਜਦੋਂ ਤਫਤੀਸ਼ ਅੱਗੇ ਵਧੀ ਤਾਂ ਇੱਕ ਜਿਹੜੀ ਧਾਰਾ ਸੀ 302 ਦੀ ਉਹ ਲੱਗ ਗਈ ਵਿੱਚ, ਉਹ ਫਿਰ ਦੁਬਾਰਾ ਕੋਰਟ 'ਚ ਗਏ ਕਿਉਂਕਿ 3 ਦਿਨ ਦਾ ਨੋਟਿਸ ਸੀ, ਅਸੀਂ ਗਏ ਕਿ ਜੀ ਆਹ ਹੁਣ 302 ਦੀ ਧਾਰਾ ਹੈਗੀ ਹੈ ਉਸ ਦੇ ਵਿੱਚ ਜਿਹੜਾ ਹੈਗਾ ਇਹ ਕੀਤਾ ਜਾਵੇ। ਉਹ ਬਹਿਸ ਚੱਲੀ, ਉਹ ਕੋਈ 4-5 ਦਿਨ ਚੱਲੀ, ਉਹਨਾਂ ਦੇਰ ਤੱਕ ਉਹਨਾਂ ਨੇ ਨੋਟਿਸ ਪੀਰੀਅਡ ਜਿਹੜਾ ਉਹਨੂੰ ਉਵੇਂ ਰੱਖਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਇਹ ਜਿਹੜੀ ਬੇਲ ਸੀ ਉਹਨਾਂ ਜਿਹੜੀ SIT ਸੀ, ਔਰ ਮੈਂ ਦੱਸਣਾ ਚਾਹੁੰਦਾ KP ਜੀ ਸਿਰਫ ਇੱਕ SIT ਨਹੀਂ, ਵੱਖ ਵੱਖ SIT ਟੀਮਾਂ ਬਣੀਆਂ ਗਈਆਂ ਜਿਹੜੀਆਂ ਉਹਨਾਂ ਦੇ ਭਾਲ ਵਿੱਚ ਹੈਗੀਆਂ, ਇਕੱਲੇ ਪੰਜਾਬ ਵਿੱਚ ਨਹੀਂ, ਪੰਜਾਬ ਤੋਂ ਬਾਹਰ ਹਰਿਆਣੇ ਵਿੱਚ, ਉੱਤਰ ਪ੍ਰਦੇਸ਼ ਵਿੱਚ, ਦਿੱਲੀ ਵਿੱਚ ਔਰ ਕਈ ਹੋਰ ਥਾਵਾਂ ਤੇ ਵੀ ਹੈਗੀਆਂ। ਸੋ ਨਾ ਸਰਕਾਰ ਦੀ ਜਿਹਨੂੰ ਕਹਿ ਲਓ ਕੋਸ਼ਿਸ਼ ਵਿੱਚ ਕੋਈ ਕਮੀ ਹੈ, ਔਰ ਜਿਹੜੀ ਫਰਾਰ ਵਾਲਾ ਸ਼ਬਦ ਆਪਾਂ ਵਰਤਦੇ ਹਾਂ ਕਿ ਆਪਾਂ ਉਦੋਂ ਵਰਤ ਸਕਦੇ ਹਾਂ ਜਦੋਂ ਇਸ ਕਿਸਮ ਦੇ ਹਾਲਾਤ ਹੁੰਦੇ ਉਹਨਾਂ ਦੀ ਜਿਹੜੀ ਉਹਨਾਂ ਨੂੰ
ਜਿਹੜੀ ਉਹਨਾਂ ਰਿਲੇਟਡ ਉਹ ਪੀਰੀਅਡ ਸੀਗਾ ਉਸ ਵਿੱਚ ਉਹਨਾਂ ਨੂੰ ਕਿਤੇ ਜਾਣ ਦੀ ਜਿਹੜੀ ਆਗਿਆ ਸੀ ਉਸ ਤੋਂ ਬਾਅਦ ਜਦੋਂ ਇੱਕ ਵਾਰੀ ਉਹਨਾਂ ਦੀ ਬੇਲ ਰਿਜੈਕਟ ਹੋ ਗਈ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਹਰ ਉਹ ਕਦਮ ਚੱਕੇ ਹੈਗੇ ਆ ਜਿਨ੍ਹਾਂ ਨਾਲ ਇਸ ਜਿਹੜਾ ਫਾਰਮਰ ਡੀ ਜੀ ਪੀ ਹੈ ਇਸ ਨੂੰ ਫੜਿਆ ਜਾ ਸਕੇ। ਸੰਧੂ ਸਾਹਿਬ, ਤੁਹਾਨੂੰ ਸਰਕਾਰ ਨੂੰ ਕਿਤੇ ਲੱਗਦਾ ਕਿ ਬੀ ਜੇ ਪੀ ਦੀ ਜਾਂ ਕੇਂਦਰ ਦੀ ਸ਼ਹਿ ਤੇ ਉਹ ਫਰਾਰ ਹੈ? ਦੇਖੋ ਜਿਹੜਾ ਮੈਂ ਫਿਰ ਜਿਵੇਂ ਗੱਲ ਆਖੀ ਇਹ ਆਪਾਂ ਅੱਜ ਇਹ ਜਿਹੜੀ ਲੜਾਈ ਹੈ ਦੇਖੋ ਇਹ ਕੇਸ ਕੋਈ ਚਾਰ ਦਿਨਾਂ ਚ ਖਤਮ ਹੋਣ ਵਾਲਾ ਕੇਸ ਨਹੀਂ ਹੋਣਾ ਹੈਗਾ। ਕੇ ਪੀ ਜੀ 302 ਦੀ ਧਾਰਾ ਇਹਦੇ ਵਿੱਚ ਲੱਗ ਚੁੱਕੀ ਹੈ। ਮਾਨਯੋਗ ਜਿਹੜੀਆਂ ਅਦਾਲਤਾਂ ਹੈਗੀਆਂ ਸੈਸ਼ਨ ਕੋਰਟ ਹਾਈ ਕੋਰਟ ਉਹਦੇ ਵਿੱਚ ਉਹਨਾਂ ਦੀ ਜਿਹੜੀ ਬੇਲ ਹੈ ਉਹ ਰਿਜੈਕਟ ਹੋ ਚੁੱਕੀ ਹੈਗੀ ਹੈ। ਸੁਪਰੀਮ ਕੋਰਟ ਕੇਸ ਚਲਾ ਗਿਆ ਹੈਗਾ। ਸੋ ਇਹ ਕਿੰਨੀ ਕੁ ਦੇਰ ਤੋਂ ਕੋਈ ਕਾਨੂੰਨ ਤੋਂ ਭੱਜ ਸਕਦਾ ਹੈਗਾ? ਅਖੀਰ ਦੇ ਵਿੱਚ ਤੁਹਾਨੂੰ ਸਰ ਕੇਂਦਰ ਦੀ ਸ਼ਹਿ ਤਾਂ ਨਹੀਂ ਲੱਗਦੀ, ਉਸ ਤੇ ਸ਼ੱਕ ਤਾਂ ਨਹੀਂ ਹੈਗਾ ਕਿਉਂਕਿ ਆਵਾਮ ਦੇ ਵਿੱਚ ਆਮ ਚਰਚਾ? ਸਰ ਦੇਖੋ ਕੇ ਪੀ ਜੀ ਕਿਸੇ ਤੇ ਕਿਸੇ ਕਿਸਮ ਦਾ ਸ਼ੱਕ ਸ਼ੁਭਾ ਕਰਨਾ ਮੈਂ ਤੱਥਾਂ ਦੇ ਆਧਾਰ ਤੋਂ ਬਗੈਰ ਇਹੋ ਜਿਹੀ ਕੋਈ ਗੱਲ ਨਹੀਂ ਕਹਿਣੀ ਚਾਹੂੰਗਾ ਜੀ ਗੈਰ ਜ਼ਿੰਮੇਵਾਰ ਲੱਗੇ। ਠੀਕ ਹੈ ਸਰ। ਗੁਰਚਰਨ ਸਿੰਘ ਗਰੇਵਾਲ, ਸਰ ਸੁਮੇਧ ਸੈਣੀ ਨੂੰ ਸਰਕਾਰ ਕਿਉਂ ਨਹੀਂ ਫੜ ਪਾ ਰਹੀ? ਦੇਖੋ ਕੈਪਟਨ ਸਾਹਿਬ ਬੜੇ ਸਿਆਣੇ ਨੇ ਤੇ ਅੱਜ ਦੀ ਮੌਜੂਦਾ ਸਮੇਂ ਦੀ ਸਰਕਾਰ ਜਿਹੜੀ ਹੈ ਉਸ ਮੁੱਖ ਮੰਤਰੀ ਦੇ ਸਲਾਹਕਾਰ ਨੇ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਬਹੁਤ ਚੰਗੀਆਂ ਗੱਲਾਂ ਕੀਤੀਆਂ ਤੇ ਮੈਂ ਵੀ ਚਾਹਾਂਗਾ ਕਿ ਇਹ ਜਿਹੜੀ ਆਪਣੀ ਵਿਚਾਰ ਚਰਚਾ ਮੈਨੂੰ ਬਹਿਸ ਦਾ ਸ਼ਬਦ ਨਾ ਦਵਾਂ ਇਹ ਵਿਚਾਰ ਚਰਚਾ ਕਿਸੇ ਜਿਸ ਮਾੜੇ ਬੰਦੇ ਵਾਸਤੇ ਕੀਤੀ ਜਾ ਰਹੀ ਆ ਉਸ ਦੇ ਬਾਰੇ ਦੇ ਵਿੱਚ ਸਹੀ ਤੇ ਕਿਨਾ ਫੈਸਲਾ ਕੋਈ ਗੱਲ ਜਿਹੜੀ ਹੈ ਆਪਾਂ ਇੱਥੇ ਕਰੀਏ। ਉਹ ਇਹ ਗੱਲ ਠੀਕ ਆ ਕਿ ਅੱਜ ਦੀ ਤਰੀਕ 'ਚ ਆਪਾਂ ਕਹਿੰਦੇ ਹਾਂ ਕਿ ਜੈਡ ਸਕਿਉਰਟੀ ਆ ਸੁਮੇਧ ਸੈਣੀ ਕੋਲੇ ਤੇ ਉਹ ਜੈਡ ਸਕਿਉਰਟੀ ਵਾਲਾ ਬੰਦਾ ਇਸ ਤਰ੍ਹਾਂ ਫਰਾਰ ਹੋ ਜਾਵੇ ਹੈ ਤਾਂ ਬੜਾ ਔਖਾ ਸਵਾਲੀਆ ਚਿੰਨ ਹੈ ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਇਸ ਦੇ ਵਿੱਚ ਜੇ ਅਸੀਂ ਸਵਾਲ ਕਰਾਂਗੇ ਜਿਵੇਂ ਤੁਸੀਂ ਸਵਾਲ ਪੁੱਛਿਆ ਉਹ ਸਵਾਲ ਦੇ ਵਿੱਚ ਤਾਂ ਵਾਕਈ ਕਿ ਪੰਜਾਬ ਦੀ ਜਿਹੜੀ ਪੁਲਿਸ ਹੈ ਕਿਉਂਕਿ ਉਹਨਾਂ ਦੇ ਸਕਿਉਰਟੀ ਵਾਲੇ ਵੀ ਬੰਦੇ ਨਾਲ ਨੇ ਜੈਡ ਸਕਿਉਰਟੀ ਵਾਲੇ ਵੀ ਨਾਲ ਨੇ ਕੇਂਦਰ ਦੀ ਫੋਰਸ ਵੀ ਨਾਲ ਹੈ ਸੋ ਇਹ ਸਾਰੇ ਕਾਸੇ ਦੇ ਵਿੱਚ ਕਾਨੂੰਨ ਦੇ ਸ਼ਿਕੰਜੇ 'ਚ ਆਇਆ ਹੋਇਆ ਦੋਸ਼ੀ ਜਿਹੜਾ ਉਹ ਫਰਾਰ ਹੋਣਾ ਮੈਂ ਕਹਿੰਦਾ ਵੀ ਸਾਡੇ ਵਾਸਤੇ ਬੜਾ ਇੱਕ ਵੱਡਾ ਸਵਾਲੀਆ ਚਿੰਨ ਬਣ ਗਿਆ। ਹੁਣ ਜੈਡ ਸਕਿਉਰਟੀ ਜਿਹੜੀ ਆ ਉਹ ਕੇਂਦਰ ਦੀ ਹੋਮ ਮਿਨਿਸਟਰੀ ਦੇ ਅੰਡਰ ਹੈ ਤੇ ਬਾਕੀ ਦੀ ਜਿਹੜੀ ਫੋਰਸ ਹੈ ਹਿੰਦੂ ਪੰਜਾਬ ਦੀ ਉਹ ਸਾਡੇ ਪੰਜਾਬ ਦੇ ਹੋਮ ਮਿਨਿਸਟਰੀ ਦੇ ਅੰਡਰ ਹੈ ਸੋ ਦੋਵੇਂ ਸਰਕਾਰਾਂ ਦੇ ਚੁੰਗਲ ਦੇ ਵਿੱਚੋਂ ਇੱਕ ਬੰਦਾ ਭੱਜਵੇ ਤੇ ਇਸ ਗੱਲ ਵਾਸਤੇ ਸਵਾਲ ਜ਼ਰੂਰ ਖੜਾ ਹੁੰਦਾ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਉਹਨੂੰ ਤੁਰੰਤ ਗ੍ਰਿਫ਼ਤਾਰ ਕੀਤਾ ਜਾਵੇ ਕਾਨੂੰਨ ਦਾ ਜਿਹੜਾ ਜਿਵੇਂ ਕਹਿੰਦੇ ਹੁੰਦੇ ਆ ਕੁਹਾੜਾ ਉਹ ਤੇ ਜੋ ਚੱਲਣ ਵਾਲਾ ਜਿਵੇਂ ਦੱਸਿਆ ਸੰਧੂ ਸਾਹਿਬ ਨੇ ਕਿ 302 ਦਾ ਪਰਚਾ ਦਰਜ ਹੋ ਚੁੱਕਿਆ ਉਹ ਤਾਂ ਹੋਣਾ ਚਾਹੀਦਾ। ਸ਼ਿਕੰਜੇ ਤੋਂ ਬਾਹਰ ਕਿਉਂ ਸੈਣੀ? ਜਦੋਂ ਇਲਜ਼ਾਮ ਇਹ ਲੱਗਦਾ ਕਿ ਮਿਲੀ ਭੁਗਤ ਨਾਲ ਉਹ ਫਰਾਰ ਹੋਇਆ, ਜਦੋਂ ਇਲਜ਼ਾਮ ਇਹ ਲੱਗਦਾ ਕਿ ਜਾਣਬੁੱਝ ਕੇ ਸਰਕਾਰਾਂ ਇਸ ਨੂੰ ਗ੍ਰਿਫ਼ਤਾਰ ਨਹੀਂ ਕਰਦੀਆਂ, ਉਹਨਾਂ ਇਲਜ਼ਾਮਾਂ ਦਾ ਜਵਾਬ ਕੀ ਹੋਵੇਗਾ? ਪਰ ਇਹ ਸਭ ਦੇ ਵਿਚਾਲੇ ਅਦਾਲਤੀ ਕਾਰਵਾਈਆਂ ਜਿਹਦੇ ਵਿੱਚ ਗੈਰ ਜ਼ਮਾਨਤੀ ਵਾਰੰਟ ਜਾਰੀ ਹੁੰਦੇ ਆ। ਗੈਰ ਜ਼ਮਾਨਤੀ ਵਾਰੰਟ ਆ ਜਿਹੜਾ ਉਹ ਇੱਕ ਆਮ ਪ੍ਰਕਿਰਿਆ, ਇਸ ਨਾਲ ਨਵਾਂ ਕੀ ਹੋਵੇਗਾ? ਬ੍ਰੇਕ ਤੋਂ ਵਾਪਸ ਆ ਰਿਹਾ। ਤੁਹਾਨੂੰ ਅਸੀਂ ਇਹ ਪੁੱਛ ਰਹੇ ਹਾਂ ਸਾਬਕਾ ਡੀ ਜੀ ਪੀ ਸੁਮੇਧ ਸੈਣੀ ਨੂੰ ਸਲਾਖਾਂ ਪਿੱਛੇ ਲਿਆਉਣ 'ਚ ਨਾਕਾਮੀ ਕਿਉਂ ਹੈ? ਕੁਲਤਾਰ ਸਿੰਘ ਸੰਧਵਾ MLA ਆਮ ਆਦਮੀ ਪਾਰਟੀ ਦੇ, ਉਹ ਵੀ ਸਾਡੇ ਨਾਲ ਮੌਜੂਦ ਹੈਗੇ। ਕੁਲਤਾਰ ਸਿੰਘ ਸੰਧਵਾ, ਤੁਹਾਨੂੰ ਡਿਬੇਟ ਸ਼ਾਮਿਲ ਕਰ ਰਹੇ ਹਾਂ। ਸੰਧਵਾ ਸਾਹਿਬ, ਸਵਾਲ ਬੜਾ ਸਧਾਰਨ ਹੈ ਅਤੇ ਬੜਾ ਸਿੱਧਾ ਹੈ। ਮੈਂ ਸਧਾਰਨ ਅਤੇ ਸਿੱਧੇ ਸਵਾਲ ਦੋਨਾਂ ਪਾਰਟੀ ਨੂੰ ਕਰ ਲਿਆ, ਮੈਨੂੰ ਜਿਹੜਾ ਜਵਾਬ ਮਿਲਿਆ ਤੁਹਾਨੂੰ ਵੀ ਮਿਲ ਗਿਆ ਉਹ। ਸੰਧਵਾ ਸਾਹਿਬ, ਆਮ ਲੋਕਾਂ ਦੀ ਆਵਾਜ਼ ਹੈ, ਉਹ ਕਹਿੰਦੇ ਮਿਲੀ ਭੁਗਤ ਹੈ ਤਾਂ ਫਰਾਰ ਹੋ ਗਿਆ, ਉਹ ਕਹਿੰਦੇ ਅਸੀਂ ਕੋਸ਼ਿਸ਼ਾਂ ਕਰਦੇ ਪਏ ਹਾਂ। ਕੁਲਤਾਰ ਸਿੰਧਵਾ, ਆਮ ਆਦਮੀ ਪਾਰਟੀ ਦਾ ਟੇਕ ਕੀ ਹੈ? ਦੇਖੋ ਜੀ, ਇਹਨਾਂ ਦੀਆਂ ਜੇ ਕੋਸ਼ਿਸ਼ਾਂ ਕਰ ਰਹੇ ਤਾਂ ਫਿਰ ਇਹਨਾਂ ਦੀ ਕੋਸ਼ਿਸ਼ਾਂ ਸਿਰਦਣੀ ਹੈ। ਇੱਕ ਉਹ ਜਦੋਂ ਹਰਜੀਤ ਸਿੰਘ ਵਾਲਾ ਇਸ਼ੂ ਹੋਇਆ ਸੀ, ਜਦੋਂ ਬੜਾ ਮਾੜਾ ਹੋਇਆ ਸੀ, ਵਿਚਾਰੇ ਦੀ ਬਾਂਹ ਕੱਟੀ ਗਈ ਸੀ, ਨਿਹੰਗ ਸਿੰਘ ਨੇ ਕੱਟੀ ਸੀ, ਤੇ ਉਹ ਨਿਹੰਗ ਸਿੰਘ ਨੂੰ ਫੜਨ ਵਾਸਤੇ ਉਹਦਾ ਪਰਿਵਾਰ, ਉਹਦਾ ਓੜਮਾ ਕੋੜਮਾ ਸਾਰਾ ਇਕੱਠਾ ਕਰ ਲੈਂਦਾ ਸੀ ਇਹਨਾਂ ਨੇ, ਠੀਕ ਹੈ ਜੀ। ਤੇ ਕੀ ਗੱਲ, ਉਹ ਨਿਹੰਗ ਸਿੰਘ ਨੇ ਤਾਂ ਏਡਾ ਕੋਈ ਵੱਡਾ ਪਾਪ ਨਹੀਂ ਕੀਤਾ ਸੀ ਕਿ ਜਿਹੜੀ ਚਲੋ ਉਹਦੀ ਲੜਾਈ ਹੋ ਗਈ ਸੀ ਉਹਦੇ ਨਾਲ ਤੇ ਉਹ ਹੋ ਜਾਣਾ ਸੀ, ਠੀਕ ਹੈ, ਉਹਨੂੰ ਜੋ ਸਜ਼ਾ ਉਹਨੂੰ ਬਣਨੀ ਸੀ ਉਹਦੇ ਪਰਿਵਾਰ ਦਾ ਕੀ ਦੋਸ਼ ਸੀ ਇਹਦੇ ਵਿੱਚ? ਤੇ ਇਹ ਜਿਹੜਾ ਇਹ ਸੈਣੀ ਬੁੱਚੜ ਹੈ, ਇਹਨੇ ਤੇ ਸਾਰੇ ਪੰਜਾਬ ਦੇ 25,000 ਬੱਚਿਆਂ ਨੂੰ ਮਾਰਿਆ, ਬੱਚਿਆਂ ਨੂੰ ਜਿਹਨਾਂ ਦਾ ਕੋਈ ਦੋਸ਼ ਨਹੀਂ ਸੀ, ਜਿਹਨਾਂ ਦਾ ਕੋਈ ਦੋਸ਼ ਨਹੀਂ ਸੀ, ਤੇ ਇਹਦੇ ਵਾਸਤੇ ਉਹ ਫਾਰਮੂਲਾ ਨਹੀਂ ਲੱਗ ਸਕਦਾ? ਇਹ ਸਿਰਫ ਗੱਲਾਂ ਨੇ,
जे इन्हां दी कोई भी थोड़ी गवर्नमेंट अपने साथ च कहिंदे ने जे मिनट च भी एक मिनट की रिजल्ट दिखा दे जे सरकार चंगी तरह गौर कर ले तां जे नहीं करनी तो फिर उवें तो होना जिवें बेअदबी वाला केस हो गया 84 वाले हुण तां तुरे फिरदे आ ते जिहड़ा गोधरा कांड आई चली जांदा सो जिहड़ी चीज सरकार शह ते करवाउंदियां आपदी ते उहनूं इसे तरीके नाल ही चोर मोरियां थाई कढ़िया जांदा मैनूं तां हजे भी डर आ ਵੀ ਕਿਤੇ ਸੁਪਰੀਮ ਕੋਰਟ ਚੋਂ ਜਾ ਕੇ ਉਹ ਆਪਦਾ ਕੋਈ ਨਾ ਕੋਈ ਕੋਈ ਸਰਕਾਰ ਆਪਦੀ ਕੋਈ ਨਾਕਾਮੀ ਨਾ ਦਿਖਾ ਦੇਵੇ ਵੀ ਉੱਥੇ ਜਾ ਕੇ ਪੂਰੀ ਤਰ੍ਹਾਂ ਨਾਲ ਉਹਨੂੰ ਡਿਫੈਂਡ ਨਾ ਕਰਨ ਸੋ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਔਰ ਮੈਂ ਬੇਨਤੀ ਕਰਦਾ ਕਿ ਇਹ ਇਲਜ਼ਾਮ ਤਰਾਸ਼ੀ ਦਾ ਸਮਾਂ ਨਹੀਂ ਹੈ ਇਹ ਤਾਂ ਕਨਸਟੀਟਿਊਸ਼ਨ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਵਧਾਉਣ ਵਾਲੀ ਗੱਲ ਹੈ ਜੇ ਆਪਾਂ ਇਸ ਬੁੱਚੜ ਸੈਣੀ ਨੂੰ ਫੜ ਲੈਂਦੇ ਹਾਂ ਤਾਂ ਇਹਨੂੰ ਫੜ ਕੇ ਇਹਨੂੰ ਦੱਸਣਾ ਚਾਹੀਦਾ ਕਿ ਤੁਸੀਂ ਅੱਤਵਾਦ ਫੈਲਾਉਣ ਵਾਲੇ ਲੋਕ ਤੁਸੀਂ ਸੀ ਤੁਸੀਂ ਅੱਤਵਾਦ ਦਾ ਸਹਾਰਾ ਲੈ ਕੇ ਵਿਨੋਦ ਕੁਮਾਰ ਵਰਗੇ ਉਹ ਕਿਹੜੇ ਅੱਤਵਾਦੀ ਸੀ ਜਿਹੜੇ ਚੱਕ ਕੇ ਇਹਨਾਂ ਨੇ ਬਾਇਲਰ ਸੱਟ ਕੇ ਲੋਕ ਇਹਨੇ ਮਾਰਤੇ ਜਸਟਿਸ ਝਾਂਜੀ ਜਿਹਨੂੰ ਨਿਹੰਗਾਂ ਨੂੰ ਲੈ ਕੇ ਅੰਦਰ ਵੜ ਗਿਆ ਉੱਥੇ ਅਦਾਲਤ ਦੇ ਵਿੱਚ ਉਹਨੇ ਆਪ ਲਿਖਿਆ ਵੀ ਇਹ ਸਾਨੂੰ ਡਰਾਉਂਦਾ ਜੀ ਕੁਲਤਾਰ ਜੀ ਮੈਂ ਤੁਹਾਡਾ ਪੁਆਇੰਟ ਲੈ ਰਿਹਾ ਸੰਦੀਪ ਸੰਧੂ ਤੋਂ ਕੈਪਟਨ ਸੰਦੀਪ ਸੰਧੂ ਸਰ ਜਿਹੜਾ ਇਹਨਾਂ ਨੇ ਇੱਕ ਗੱਲ ਕਹੀ ਹੈ ਕਿ ਜਦੋਂ ਪਹਿਲਾਂ ਮੈਂ ਆ ਰਿਹਾ ਕੁਲਤਾਰ ਸੰਧੂ ਵਾਪਸ ਆਊਂਗਾ ਸਰ ਤੁਹਾਡੇ ਕੋਲ ਵਾਪਸ ਆਊਂਗਾ ਕੁਲਤਾਰ ਸੰਧੂ ਇਹ ਗੱਲ ਕਹਿ ਰਹੇ ਕੈਪਟਨ ਸੰਦੀਪ ਸੰਧੂ ਕਿ ਜਦੋਂ ਕੋਈ ਹੋਰ ਮਾਮਲਾ ਹੁੰਦਾ ਉਹ ਤਾਂ ਤੁਸੀਂ ਪਰਿਵਾਰ ਚੱਕ ਲੈਂਦੇ ਹੋ ਇਸ ਮਾਮਲੇ ਸਰ ਪਰਿਵਾਰ ਨੂੰ ਪਾਸੇ ਕਿਉਂ ਰੱਖਿਆ ਗਿਆ ਕੇਪੀ ਜੀ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਉਹਨਾਂ ਦੇ ਘਰ ਹੈਗੇ ਆ ਜਿੱਥੇ ਜਿੱਥੇ ਵੀ ਉਹਨਾਂ ਨੇ ਡਿਕਲੇਅਰ ਕੀਤੇ ਵੀ ਹੈ ਭਾਵੇਂ ਉਹ ਦਿੱਲੀ ਹੈ ਭਾਵੇਂ ਉਹ ਚੰਡੀਗੜ੍ਹ ਹੈ ਭਾਵੇਂ ਕਿਤੇ ਹੋਰ ਹੈ ਉਹਨਾਂ ਸਾਰੀਆਂ ਜਗ੍ਹਾ ਤੇ ਇਕੱਠੇ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਪਰਿਵਾਰ ਦਾ ਕੋਈ ਮੈਂਬਰ ਘਰ ਦੇ ਵਿੱਚ ਪਾਇਆ ਨਹੀਂ ਗਿਆ ਕਿਉਂ ਨਹੀਂ ਪਾਇਆ ਗਿਆ ਕਿਉਂਕਿ ਉੱਥੋਂ ਫਰਾਰ ਹੋ ਚੁੱਕੇ ਸੀ ਜਾ ਚੁੱਕੇ ਸੀ ਔਰ ਜਾਣ ਦਾ ਸਮਾਂ ਉਸ ਤੋਂ ਪਹਿਲਾਂ ਦਾ ਹੀ ਸੀ ਜਿਸ ਤੋਂ ਪਹਿਲਾਂ ਬੇਲ ਰਿਜੈਕਟ ਹੋ ਗਈ ਸੀ ਇੱਕ ਗੱਲ ਹੁੰਦੀ ਹੈ ਤੁਸੀਂ ਅੱਜ ਤੱਕ ਤੁਹਾਨੂੰ ਐਂਟੀਸਪੇਟਰੀ ਬੇਲ ਜਾਂ ਫਿਰ ਜੇ ਨੋਟਿਸ ਜਿਹੜਾ ਹੈਗਾ ਤੁਹਾਡਾ ਤੁਹਾਡੇ ਉਹਦੇ ਵਿੱਚ ਹੈਗਾ ਤੁਸੀਂ ਤੁਹਾਨੂੰ ਉਹ ਪ੍ਰੀਵਿਊ ਮਿਲਿਆ ਹੋਇਆ ਹੈਗਾ ਜਦੋਂ ਰਿਜੈਕਟ ਹੋਈ ਉਸ ਇੱਕ ਮਨਸ਼ਾ ਦੀ ਆਪਾਂ ਗੱਲ ਕਰ ਰਹੇ ਹਾਂ ਕੇਪੀ ਜੀ ਇਹ ਜਿਹੜੀ ਆਪਾਂ ਗੱਲਾਂ ਅੱਜ ਕਹਿਣੀਆਂ ਨਾ ਜਦੋਂ ਆਪਾਂ ਡਿਬੇਟ ਡਿਸਕਸ਼ਨ ਵਿਚਾਰ ਕਰਦੇ ਹਾਂ ਉਸ ਟਾਈਮ ਇਹ ਗੱਲਾਂ ਕਰਨੀਆਂ ਬੜੀਆਂ ਚੰਗੀਆਂ ਲੱਗਦੀਆਂ ਸਰਕਾਰ ਦੀ ਮਨਸ਼ਾ ਸਰਕਾਰ ਦੀ ਸੋਚ ਔਰ ਸਰਕਾਰ ਦਾ ਜਿਹੜਾ ਮਾਈਂਡਸੈਟ ਹੈ ਉਦੋਂ ਤੋਂ ਹੀ ਪਤਾ ਲੱਗ ਜਾਣਾ ਚਾਹੀਦਾ ਹੈਗਾ ਇਸ ਫਾਰਮਰ ਡੀਜੀਪੀ ਬਾਰੇ ਕੀ ਹੈ ਜਿੱਦਣ ਭਾਵੇਂ ਵਿਧਾਨ ਸਭਾ ਦੇ ਵਿੱਚ ਡਿਬੇਟ ਹੋਵੇ ਉਦਣ ਦੀ ਗੱਲ ਕਰ ਲਓ ਭਾਵੇਂ ਜਿਹੜਾ ਆਹ ਕੇਸ ਦਾ ਸ਼ੁਰੂਆਤ ਹੋਣੀ ਉਸ ਦੀ ਗੱਲ ਕਰ ਲਓ ਇਸ ਕੇਸ ਦੇ ਵਿੱਚ ਜਦੋਂ ਦੁਬਾਰਾ ਸ਼ੁਰੂਆਤ ਹੋਈ ਔਰ ਇਹ ਕੇਸ ਕੇਪੀ ਜੀ ਭੁੱਲੋ ਨਾ ਮਾਨਯੋਗ ਸੁਪਰੀਮ ਕੋਰਟ ਤੱਕ ਇਸ ਦਾ ਇੱਕ ਹੋਰ ਹਿੱਸਾ ਜਿਹੜਾ ਹੈਗਾ ਉਹ ਸੁਪਰੀਮ ਕੋਰਟ ਤੱਕ ਪਹੁੰਚਿਆ ਹੋਇਆ ਸੀਗਾ ਦੁਬਾਰਾ ਜਿਹੜਾ ਇਸ ਦੇ ਵਿੱਚ ਜਦੋਂ ਹੋਰ ਚੀਜ਼ਾਂ ਸਾਹਮਣੇ ਆਈਆਂ ਉਹਨਾਂ ਨੂੰ ਲੈ ਕੇ ਜਦੋਂ ਤਫਤੀਸ਼ ਸ਼ੁਰੂ ਹੋਈ ਕਿਹਨੇ ਸ਼ੁਰੂ ਕੀਤੀ ਕਿੱਥੇ ਸ਼ੁਰੂ ਹੋਈ ਇਸੇ ਸਰਕਾਰ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਵਿੱਚ ਸ਼ੁਰੂ ਹੋਈ ਹੈ ਔਰ ਜੇ ਅੱਜ ਆਪਾਂ ਹੁਣ ਇਹ ਗੱਲਾਂ ਕਰੀਏ ਜੇ ਫਿਰ ਦੋ ਨੂੰ ਭਜਾਉਣਾ ਹੀ ਹੁੰਦਾ ਫਿਰ 302 ਫਿਰ ਤਾਂ ਕੁਛ ਵੀ ਨਹੀਂ ਕਰਨ ਦੀ ਲੋੜ ਸੀ ਫਿਰ ਤਾਂ ਆਪਾਂ ਕਿਤੇ ਵੀ ਉਸ ਚੀਜ਼ ਨੂੰ ਖਤਮ ਕਰ ਦਿੰਦੇ ਸੋ ਮੇਰੀ ਬੇਨਤੀ ਹੈ ਕੈਪਟਨ ਅਮਰਿੰਦਰ ਸਿੰਘ ਔਰ ਪੰਜਾਬ ਸਰਕਾਰ ਨੂੰ ਅੱਜ ਤੁਸੀਂ ਇਸ ਗੱਲ ਨੂੰ ਲੈ ਕੇ ਕਚਹਿਰੀ ਵਿੱਚ ਖੜਾ ਨਹੀਂ ਕਰ ਸਕਦੇ ਇੱਕ ਗੱਲ ਇੱਕ ਅੱਛੀ ਡਿਬੇਟ ਬੋਲ ਬੋਲ ਕੇ ਅੱਛੀਆਂ ਗੱਲਾਂ ਕਰਕੇ ਅੱਜ ਉਹ ਬੰਦਾ ਕੁਲਤਾਰ ਜੀ ਨੇ ਉਹ ਇੱਕ ਲਾਈਨ 'ਚ ਖਤਮ ਕਰਤੀ ਗੱਲ ਅੱਜ ਉਹ ਬੰਦਾ 3 ਕੋਰਟ ਦੇ ਵਿੱਚ ਆਪਦੀ ਜ਼ਮਾਨਤ ਹਾਰ ਕੇ ਸੁਪਰੀਮ ਕੋਰਟ ਦੇ ਦਰਵਾਜ਼ੇ ਖੜਖੜਾ ਰਿਹਾ ਹੈਗਾ ਸੋ ਮਨਸ਼ਾ ਸਰਕਾਰ ਦੇ ਵਿੱਚ ਕਿੱਥੇ ਕਮੀ ਹੈਗੀ ਹੈ ਕੈਪਟਨ ਸੰਦੀਪ ਸੰਧੂ ਇੱਕ ਜਿਹੜਾ ਤੁਸੀਂ ਕਿਹਾ ਕਿ ਪਰਿਵਾਰ ਹੈ ਉੱਥੋਂ ਫਰਾਰ ਹੋ ਗਿਆ ਸੀ ਇੱਕ ਜਿਹੜੀਆਂ ਖਬਰਾਂ ਆਈਆਂ ਸੀਗੀਆਂ ਉਹ ਖਬਰਾਂ ਹੈ ਕਿ ਅਫਵਾਹਾਂ ਉਹ ਵੀ ਕਲੀਅਰ ਕਰ ਦਿਓ ਖਬਰਾਂ ਇਹ ਆਈਆਂ ਸੀਗੀਆਂ ਕਿ ਪਰਿਵਾਰ ਕੋਲੋਂ ਪੁੱਛਗਿੱਛ ਹੋਈ ਹੈ SIT ਵੱਲੋਂ ਹੋਈ ਹੈ ਪੁੱਛਗਿੱਛ ਦਿੱਲੀ ਦੇ ਵਿੱਚ ਜਾਂ ਨਹੀਂ ਪਰਿਵਾਰ ਦਾ ਤਾਂ ਕੋਈ ਮੈਂਬਰ ਮਿਲਿਆ ਨਹੀਂ ਜੀ ਲੇਕਿਨ ਜਿਹੜੀ ਆਪਾਂ ਨਾ ਹਮੇਸ਼ਾ ਸਿਕਿਉਰਿਟੀ ਦੀ ਗੱਲ ਕਰਦੇ ਹਾਂ ਵੀ ਜ਼ੈਡ ਪਲੱਸ ਸਿਕਿਉਰਿਟੀ ਮਿਲੀ ਹੋਈ ਹੈ ਜਿਹੜੀ ਉਹ ਸਿਕਿਉਰਿਟੀ ਹੈ ਕਿ ਉਹ ਕਿਹਨੂੰ ਰਿਪੋਰਟ ਕਰਦੀ ਹੈ ਉਹ ਜਿਹਨੂੰ ਜ਼ੈਡ ਸਿਕਿਉਰਿਟੀ ਮਿਲੀ ਆ ਉਹਨੂੰ ਰਿਪੋਰਟ ਕਰਦੀ ਹੈ ਔਰ ਪਰਿਵਾਰ ਦਾ ਕੋਈ ਮੈਂਬਰ ਮਿਲਿਆ ਨਹੀਂ ਜਿਹੜੀ ਉਹਨਾਂ ਦੇ ਟੀਮ ਦੇ ਮੈਂਬਰ ਹੈਗੇ ਆ ਜਿਹੜੇ ਮਤਲਬ ਜਿਹੜੀ ਉਹਨਾਂ ਦੀ ਸਿਕਿਉਰਿਟੀ ਹੈਗੀ ਆ ਉਹ ਸਿਕਿਉਰਿਟੀ ਦੀ ਲਗਾਤਾਰ ਪੁੱਛਗਿੱਛ ਕੀਤੀ ਹੈ ਪਿਛਲੇ 3 ਦਿਨਾਂ ਵਿੱਚ ਔਰ ਜਿਹੜੀ ਉਹਨਾਂ ਤੋਂ ਇਨਫੋਰਮੇਸ਼ਨ ਮਿਲੀ ਆ ਉਹ ਸਿੱਧ ਕੋਲ ਪਹੁੰਚੀ ਹੋਈ ਆ ਔਰ ਉਸਦੇ ਨੂੰ ਲੈ ਕੇ ਉਹ ਜਿਹੜੀ ਆਪਦੀ ਅਗਲੀ ਕਾਰਵਾਈ ਹੈਗੀ ਆ ਉਹ ਕਰਨ ਵਿੱਚ ਜੁਟੀ ਹੋਈ ਹੈ ਗੁਲਤਾਰ ਸੰਧਵਾ ਤੁਹਾਡੇ ਸਵਾਲ ਦਾ ਜਵਾਬ ਦਿੱਤਾ ਉਹਨਾਂ ਨੇ ਕਹਿੰਦੇ ਸਰਕਾਰ ਦੀ ਮਨਸ਼ਾ ਤੇ ਸਵਾਲ ਚੁੱਕਣਾ ਬੜਾ ਸੌਖਾ ਹੁੰਦਾ ਜਿਹੜਾ ਬੱਚਿਆਂ ਨੂੰ ਚੱਕ ਲਿਆਉਂਦੇ ਤੁਸੀਂ ਏਦੋਂ ਵੱਡਾ ਦਰਿੰਦਾ ਤਾਂ ਕਿਤੇ ਨੀ ਮਿਲ ਸਕਦਾ ਕੋਈ
सैनी तो वड्डा दरिंदा है नहीं कोई, जिन्हें वो बेचारा विनोद कुमार उसकी मां दिल्ली मर गई बेचारी, वो अदालतों के ठोकरा खादी खादी सारा परिवार जाके मारता, उसका की कसूर थी मेरी भैन ना रौला सी सारे परिवार के विच। गल ये है भी इन्होंने ये तो गल बड़ी सरकार चाहे साढ़े का पिंड हफ्ते बाद कुत्ते भाल ले कुत्ते जिसे नंबर प्लेट नहीं लगी होंगी ना कोई टेलीफोन वरतदा हो सैनी ने थां थां वकीलों मिलिया होगा हुण भी मिल रहा वो एफीडेविट साइन करता होगा ये तो जो सरकार चाहे तो दसा मिनटों में हाजिर कर सकती है जी बिल्कुल सरकार की बदनीयत है। कैप्टन संदीप संधू कैप्टन संधू सवाल बड़ा अपने आप में इंपोर्टेंट है कैप्टन संदीप संधू भी सरकार चाहे तो दसा मिनटों में कार्रवाई कर सकती है सर यह सवाल सारे के जहन में है बाल साहब भी कहें कि उन्होंने जमीन से तुरी जाती कीड़ी भी दिख जाती है। हम मैं गल करनी चाहना है पीपी जी कि आप इस गल में लेके चलिए कि जे जो ये मुद्दा है जो अस तीन मेन जिहड़ियां पार्टीज है सूबे दियां जो वक् वक् असं नुमिंदे हैं वो पेश होके गल्लां पेश कर रहे हैं ये केस लई अज आप बैठी हैं आ तिने सुलतार जी दी पार्टी ने कि रौला पाया दिल्ली दे विच सीबीआई दी अदालत विच वो केस चल रहा है कुछ उसके इन्होंने कुछ कर सके अज वो केस उत्थे वो बीबी जिस विनोद कुमार नूं लैके कुलतार जी ने इन्ना गल की वो माता इस दुनिया तो चली गई वो आपका एक ज उन्हें बेचारे ने कोई मिलन दा दिन नहीं सीगा जिहड़ा तरीक नहीं सी जिहड़ी उन्हें मिस की होवे तुसीं गल किसे ने मुद्दा उठाया तीन साल इत्थे आपां हुण गल करिए कुलतार जी एमएलए 2017 च बने आम आदमी पार्टी वालों इस मुद्दे नूं लैके इन्होंने किसी कोर्ट कचहरी विच जाके उस गल की शुरुआत की कुछ किया जिहड़ी सरकार कर रही है और सरकार भी देखो जे आपां खाना पूर्ति करनी होंदी के पी जी एक मिनट जे आपां खाना पूर्ति करनी होंदी के पी जी तो आपां तां फिर चलो कोर्ट भी कहता सी भी इहनूं देखो आए है एंटीसिपेटरी बेल है तीन दिन दे नूं हैगा असीं कहिंदे चलो जी हुण लड़ो केस अगे आपां बुलाउंदे आ इनवेस्टिगेशन ज्वाइन कराओ 302 च वाधा करन दी लोड़ कोई नहीं मतलब इस तों वध इस किस्म की एफर्ट तो वध जे तुसी मैनू होर कुछ दसना चाहो कुछ प्रोसेस है केपी जी रूल ऑफ द लॉ है हर चीज आपां नूं अदालतां जिहड़ियां क्यों है मानजू इसे करके इत्थे देरी हुंदी है पर आ सज्जन कुमार हुणी अखीर च आ ही गए चलो इन्होंने 84 की गल की कानून तो कोई बच नहीं सकता ये शिकंजा है। तुसी कैप्टन संदीप संधू रूल ऑफ द लॉ की गल की है तुसी कैप्टन संदीप संधू वो बंदा सर जो हदायत से उत्थे दसे बिना कितने नहीं जाऊगा सर हिमाचल तक चला गया हिमाचल चो किथे हिमाचल गया कदों हिमाचल ने पंजाब दे हिमाचल पंजाब बॉर्डर से रोकया गया नहीं जान दिता हिमाचल जान की कोशिश की उदन भी जिहड़ी जिहड़ियां धरावां सी जां कुछ ये सी उसके अधीन जिहड़ा गिरफ्तारी नूं लैके आपां गल करते हैं ये जिहड़ा केस है ना के पी जी इट इज नॉट एन ऑर्डनरी केस इट इज अ केस विच हैज गॉन थ्रू बड़िया लीगल प्रोसेस के विचों पहला लंघिया गया इस केस के जो नवे इंकशाफ होए है ये उस तो बाद केस चक्या गया है कैप्टन अमरिंदर सिंह की गवर्नमेंट के अज लड़ाई कौन लड़ रहा है असं डिबेट तो सारे कर रहे हैं लड़ाई कौन लड़ रहा है इन्होंने दोनों पार्टियां चो किसी ने आपका वकील लोअर कोर्ट सैशन कोर्ट सुप्रीम कोर्ट च किसी ने कैवियट तक पाई है। चलो मैं वापस आ रहा सर इसे सवाल से वापस आ रहा इस सवाल से वापस आ रहा कि जिहड़ी विरोधी पार्टियां सियासत कर दी पईआं इन्हां ने हुण तक की कीता सवाल यह भी हैगा तो सवाल यह भी होगा जो पोस्टर लगते हैं सैनी दे वांटड दे ते ओ पोस्टर ते पॉलिटिक्स जो होंदी है उस तो बाद प्रशासन है वह पोस्टर कोरोना पोस्टर ढकदा क्यों वापस आ रहे वड्डा सवाल एक पुछ रहे हैं सवाल असं यह पुछ रहे हैं साबका DGP समेत सैनी उस लाखों पिछले लिया नाकामी क्यों गुरचरण सिंह गरेवाल सर तुसीं बड़े प्रोटेस्ट करते हो सरकार के खिलाफ सर सैनी की गिरफ्तार लई प्रोटेस्ट क्यों नहीं करते पे तुसीं ਇਹ ਸੈਣੀ ਦੀ ਗ੍ਰਿਫਤਾਰੀ ਨੂੰ ਬਚਾਉਣ ਲਈ ਵੀ ਅਸੀਂ ਕੁਛ ਨਹੀਂ ਕੀਤਾ ਅਸੀਂ ਤਾਂ ਹਮਾਇਤੀ ਹਾਂ ਇਸ ਗੱਲ ਦੇ ਕਿ ਇਹ ਗੱਲ ਭਾਵੇਂ ਇੱਥੇ ਨਹੀਂ ਚੱਲੀ ਸਾਡੀ ਇਸ ਬਹਿਸ ਦੇ ਵਿੱਚ ਇਹ ਭਾਵੇਂ ਇਹ ਗੱਲ ਨਹੀਂ ਹੈਗੀ ਅਸੀਂ ਤਾਂ ਅੱਜ ਆਨ ਦੀ ਰਿਕਾਰਡ ਲਾਈਵ ਹੋ ਕੇ ਸਾਰੀ ਸਾਡੀ ਪਾਰਟੀ ਇਹ ਗੱਲ ਕਹਿ ਰਹੀ ਆ ਕਿ ਪਿਛਲੇ ਸਮੇਂ ਦੇ ਵਿੱਚ ਸੈਣੀ ਦਾ ਜੋ ਅਕਾਲੀ ਭਾਜਪਾ ਸਰਕਾਰ ਵੇਲੇ ਉਹਦੇ ਅਸੀਂ ਜਿਹੜਾ ਲਾਇਆ ਸਾਡੀ ਬਹੁਤ ਵੱਡੀ ਗਲਤੀ ਸੀ
कोई हर्ज नहीं गा जिहड़ियां गलतियां असीं कीतियां असीं उहदा भुगतान वी भुगतिया उस गल नहीं असीं सहमत भी हां वी सातों एक गलती हुई आ चलदिया हो जांदी आ बिल्कुल सर तुहाडी एक सिंगल स्टेटमेंट नहीं आई पार्टी दी गरेवाल साहब एक गरेवाल साहब एक सिंगल स्टेटमेंट नहीं आई पार्टी दी तुहाडी मैं तुहाडे सामने कह रहा ना गरेवाल साहब इसे मंच ते सर विरसा सिंह मलटुआ पहली बारी बोल के गए सीगे ओ वी इत्थे बोले सी सर विरसा सिंह मलटुआ सब तो पहला इत्थे बोले से गरेवाल साहब अकाल तख्त वालों स्टेटमेंट आ सकती है सर इस ते अकाल तख्त साहब मैं बुला रहा नहीं अकाल तख्त साहब ने तो पहले ही कहता सीगा पिछले दिन तुम देखा होना कि केपीएस गिल वर्गे जिहड़े सर जाबर ते जालम सीगे सुनो गल गरेवाल साहब एक सवाल है लो नाल सर केपीएस गिल दा सवाल जेड़ा खड़ा करे सवाल है लो नाल सर सर एक सवाल है लो गरेवाल साहब सर पूरा मौका दे रहे तुहानू गरेवाल साहब सवाल है लो सर तुसी आज नु सिख हतैशी कहने हो सर तुसी कहने वे सिख नौजवान मारे गए सर मनुखी घरां दा कान होया सर मैनू केस दस दो तुसी इस दे खिलाफ सैनी दे खिलाफ जां केपीएस गिल दे खिलाफ किन्ने केस पाए है सर एसजीपीसी वालों दस दो सर अकाली दल छड्डो जिन्ने साडे नौजवानां दे केस आ ਜਿਹੜੇ ਵੀ ਕਤਲ ਦੇ ਕੇਸ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੜ ਰਹੀ ਆ ਕਿ ਨਹੀਂ ਲੜ ਰਹੀ ਆ ਹੁਣੇ ਗੱਲ ਕੀਤੀ ਆ ਦੇਖੋ ਗੱਲ ਸੁਣੋ ਵੱਡੇ ਬਰਾਦਰੀ ਨਾਲ ਗੱਲ ਕੀਤੀ ਆ ਕੈਪਟਨ ਸਾਹਿਬ ਨੇ ਉਹਨਾਂ ਨੇ ਸੱਜਣ ਕੁਮਾਰ ਦੀ ਗੱਲ ਕੀਤੀ ਆ ਜੇ ਉਹਦੇ ਕੇਸ ਲੜੇ ਆ ਅਕਾਲੀ ਦਲ ਨੇ ਲੜੇ ਕਿ ਨਹੀਂ ਲੜੇ ਉਹ ਅਕਾਲੀ ਦਲ ਇਸ ਗੱਲ ਲਈ ਸਿੱਖਾਂ ਦੇ ਮਸਲਿਆਂ 'ਚ ਹਮੇਸ਼ਾ ਡਟ ਕੇ ਖੜਦਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੜਦੀ ਆ ਠੀਕ ਅਸੀਂ ਨਹੀਂ ਭਾਈ ਇਸ ਗੱਲ ਠੀਕ ਹੈ ਕੁਲਤਾਰ ਸੰਧਵਾ ਕੈਪਟਨ ਸੰਦੀਪ ਸੰਧੂ ਨੇ ਇੱਕ ਸਵਾਲ ਖੜਾ ਕੀਤਾ ਸੀਗਾ ਜਿਹੜੀਆਂ ਵਿਰੋਧੀ ਧਿਰਾਂ ਉਹ ਸਵਾਲ ਤਾਂ ਖੜੇ ਕਰਦੀਆਂ ਪਈਆਂ ਤੁਹਾਡੀ ਤੁਹਾਡਾ ਵਕੀਲ ਹੈ ਜਿਹੜਾ ਉਹ ਕੋਰਟ ਦੇ ਵਿੱਚ ਕੋਈ ਕੇਸ ਲੜਨ ਗਿਆ ਤੁਸੀਂ ਦਲੀਲ ਹੈ ਜਿਹੜੀ ਕੋਈ ਦਿੱਤੀ ਹੈ ਸਰ ਉਸ ਦੇ ਖਿਲਾਫ ਸਿਰਫ ਸਿਆਸਤ ਕੀਤੀ ਹੈ ਕੁਲਤਾਰ ਸੰਧਵਾ ਆਵਾਜ਼ ਆ ਰਹੀ ਹੈ ਮੇਰੀ कुलतार संधवा तक मेरी आवाज़ नहीं पहुंच रही मैं वापस आऊँगा कुलतार संधवा वापस आऊँगा कैप्टन संदीप संधू सर एक एक चीज़ तुसी साफ कर दो सर सरकार दे विच जदों ये सवाल हुंदा है कि चोटी दे लीडर नहीं बोलते पे सर लोग ये कहिंदे पे है कि जदों हुण तुसी केस इत्थे तक पहुँचाता कैप्टन अमरिंदर सिंह खुद मुख्यमंत्री क्यों नहीं बोलते सर इस केस से कि इस करके नहीं बोलते पे कि पोलीटिकल वेंडेटा वाला जी गल वार बार सैनी वालों कही जा रही है उस करके चुप है कोई सर पोलीटिकल स्ट्रैटजी है कोई कैप्टन संदीप संधू तुसी म्यूट किया यार म्यूट कर लो प्लीज एपी जी हाँ जी एपी जी आप इस इशू नू लेके थोड़ा जा पिछे चलते हैं गुरचरण जी उन्होंने आपकी गल कह दी 2007 सरकार बदलती है 7 तो लैके 17 तक जिहड़े सुमेत सिंह सैनी है वह जिहड़ी अज जिहड़ी साडी पार्टी हैगी अकाली दल भाजपा की उन्होंने वह 10 साल दौरान वख वख अच्छे तो एक अच्छे अहदे के उत्ते विराजमान रहिंदी है और 2017 तक भी रहिंदी है दूजी गल जिहड़ी गल आपां कीती तुसीं मैनूं सवाल पुछिया भावें आपां कोर्ट कचहरियां की गल कीती भावें आपां
ਕੰਟਰੀਬਿਊਸ਼ਨ ਕੀਤੀ ਗੱਲ ਵੀ ਕਿਸ ਪਾਰਟੀ ਦੀ ਕਿਹੜੀ ਕੰਟਰੀਬਿਊਸ਼ਨ ਹੈ। ਤੁਸੀਂ ਗੱਲ ਪੁੱਛੀ ਸੀਐਮ ਸਾਹਿਬ ਦੀ, ਸੁਖਜਿੰਦਰ ਰੰਧਾਵਾ ਸੀਨੀਅਰ ਸਾਡਾ ਮਿਨਿਸਟਰ ਹੈ ਕੈਬਨਿਟ ਦਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਾਡੇ ਸੀਨੀਅਰ ਮਿਨਿਸਟਰ ਹੈ, ਲਗਾਤਾਰ ਉਹ ਪ੍ਰੈਸ ਦੇ ਵਿੱਚ ਇਸ ਨੂੰ ਲੈ ਕੇ ਗੱਲ ਕਰ ਰਹੇ ਹੈ। ਕੈਪਟਨ ਅਮਰਿੰਦਰ ਸਿੰਘ ਜੀ ਦਾ ਜ਼ਿੰਦਗੀ ਦਾ ਨਜ਼ਰੀਆ ਇਹੀ ਰਿਹਾ ਹੈ ਕਿ ਉਹ ਜਦੋਂ ਕੋਈ ਗੱਲ ਕਰਦੇ ਆ ਬੇਵਕਤ ਨਹੀਂ ਕਰਦੇ, ਉਹ ਮਹਿਸੂਸ ਕਰਦੇ ਆ ਅੱਜ ਦੇ ਜਿਹੜਾ ਕੇਸ ਹੈ ਇਹ ਕੋਰਟ ਦੇ ਵਿੱਚ ਹੈ, ਮਾਨਯੋਗ ਅਦਾਲਤ ਵਿੱਚ ਹੈ, ਉਹਨਾਂ ਨੇ ਕੇਸ ਜਿਹੜੇ ਹੈਗੇ ਆ 12-12 ਸਾਲ ਭੁਗਤੇ ਆ। ਔਰ ਜਦੋਂ ਇੱਕ ਚੀਜ਼ ਨੂੰ ਇੱਕ ਇੱਕ ਰੂਲ ਇੱਕ ਲਾਅ ਦੇ ਅਧੀਨ ਲਿੱਤਾ ਜਾ ਰਿਹਾ ਹੈਗਾ, ਆਪਾਂ ਉਹਨਾਂ ਤੋਂ ਸਟੇਟਮੈਂਟ ਦਵਾ ਕੇ ਕੀ ਕਹਾਉਣਾ ਚਾਹੁੰਦੇ ਹਾਂ, ਉਹਨਾਂ ਦੀ ਮਨਸ਼ਾ ਕੀ, ਹਜੇ ਵੀ ਆਪਾਂ ਨੂੰ ਇੱਕ ਸਟੇਟਮੈਂਟ ਤੋਂ ਬਾਅਦ ਪਤਾ ਲੱਗੂਗੀ। ਇਹ ਜਿਹੜੀ ਹੁਣ ਤੱਕ ਸੁਪਰੀਮ ਕੋਰਟ ਤੱਕ ਕੇਸ ਪਹੁੰਚ ਗਿਆ, ਇੱਥੋਂ ਮਨਸ਼ਾ ਕੋਈ ਨਹੀਂ ਦਿਖ ਰਹੀ। ਕੈਪਟਨ ਸੰਜੀਤ ਸੰਧੂ, ਫਿਰ ਸੁਖਬੀਰ ਬਾਦਲ ਦੀ ਸਟੇਟਮੈਂਟ ਦਾ ਵੀ ਇੰਤਜ਼ਾਰ ਨਾ ਕੀਤਾ ਜਾਵੇ? ਦੇਖੋ ਸੁਪਰੀਮ ਉਹਦਾ ਉਹ ਹੈ ਮੇਨ ਓਪੋਜੀਸ਼ਨ ਪਾਰਟੀ, ਮੈਂ ਜਿਵੇਂ ਪਹਿਲਾਂ ਗੱਲ ਆਖੀ ਸੀ, ਤੁਸੀਂ ਸਵਾਲ ਕੀਤਾ ਸਟੇਟਮੈਂਟ ਦਾ, ਉਹਨਾਂ ਦਾ ਸਟੇਟਮੈਂਟ ਦੇਣ ਤੋਂ ਇਲਾਵਾ ਹੋਰ ਕੁਛ ਵੀ ਬਹੁਤ ਬਣਦਾ ਬੋਲਣਾ। ਕਿ ਜਿਹੜਾ ਅੱਜ ਤੁਸੀਂ ਮੈਨੂੰ ਸ਼ੁਰੂ ਚ ਸਵਾਲ ਪੁੱਛਿਆ ਵੀ ਕੀ ਆ ਇੱਕ ਰੌਲਾ ਰੱਪਾ ਚੱਲ ਰਿਹਾ, ਸਭ ਤੋਂ ਪਹਿਲਾਂ ਤਾਂ ਉਸੇ ਸਪਸ਼ਟੀਕਰਨ ਦੇਣਾ ਉਹਨਾਂ ਦਾ ਜ਼ਰੂਰੀ ਬਣਦਾ ਹੈ। ਮੈਂ ਇਸ ਕਰਕੇ ਨਹੀਂ ਬੋਲਿਆ ਕਿਉਂਕਿ ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰਨ ਦੀ ਤੁਹਾਨੂੰ ਗੱਲ ਕੀਤੀ, ਬਟ ਜਦੋਂ ਇਹ ਸਵਾਲ ਔਰ ਇਹ ਜਿਹੜਾ ਸਵਾਲ ਤੁਸੀਂ ਅੱਜ ਕੀਤਾ ਹੈ, ਇਹ ਪੰਜਾਬ ਦਾ ਬੱਚਾ ਬੱਚਾ ਵੀ ਇਹ ਸਵਾਲ ਪੁੱਛ ਰਿਹਾ ਹੈਗਾ, ਉੱਥੇ ਸਪਸ਼ਟੀਕਰਨ ਦੇਣਾ ਬਣਦਾ ਹੈ ਸੁਖਬੀਰ ਸਿੰਘ ਬਾਦਲ ਦਾ। ਔਰ ਉੱਥੋਂ ਸ਼ੁਰੂ ਕਰਕੇ ਜੋ ਉਹਨਾਂ ਨੇ ਸੁਮੇਧ ਸਿੰਘ ਸੈਣੀ ਦੀ ਇਹ ਜਿਹੜੀ ਉਹਦੀ ਜ਼ਿੰਦਗੀ ਦਾ ਜਿਹੜਾ ਪੰਨਾ ਹੈਗਾ ਉਹਦੇ ਵਿੱਚ ਉਹਨਾਂ ਨੇ ਕੀ ਕਾਰਵਾਈਆਂ ਕੀਤੀਆਂ, ਉਸ ਤੇ ਵੀ ਉਹਨਾਂ ਦਾ ਸਪਸ਼ਟੀਕਰਨ ਦੇਣਾ ਬਣਦਾ ਹੈ। ਗੁਰਚਰਨ ਸਿੰਘ ਗਰੇਵਾਲ, ਕਾਂਗਰਸ ਵੀ ਇਹ ਡਿਮਾਂਡ ਕਰਦੀ ਪਈ ਹੈ ਸਰ, ਪੰਜਾਬ ਦੀ ਆਵਾਮ ਵੀ ਇਹ ਡਿਮਾਂਡ ਕਰਦੀ ਪਈ ਹੈ ਸਰ, ਤੁਸੀਂ ਕਲੈਰੀਫਾਈ ਕਿਉਂ ਨਹੀਂ ਕਰਦੇ ਪਏ, ਤੁਸੀਂ ਦੱਸਦੇ ਕਿਉਂ ਨਹੀਂ ਪਏ ਸਾਡੀਆਂ ਕਮੀਆਂ ਕੀ ਰਹੀਆਂ ਅਤੇ ਹੁਣ ਸਰਕਾਰ ਦੀਆਂ ਕਮੀਆਂ ਕੀ ਹੈ ਸਰ? ਸਰ ਨਾ ਤੁਸੀਂ ਸਰਕਾਰ 'ਤੇ ਸਵਾਲ ਚੁੱਕਦੇ ਪਏ ਹੋ ਇਸ ਵਕਤ ਗਰੇਵਾਲ ਸਾਹਿਬ, ਨਾ ਤੁਸੀਂ ਸਰਕਾਰ 'ਤੇ ਸਵਾਲ ਚੁੱਕਦੇ ਪਏ ਹੋ, ਨਾ ਤੁਸੀਂ ਪੰਜਾਬ ਦੀ ਆਵਾਮ ਨੂੰ ਜਵਾਬ ਦੇ ਰਹੇ ਹੋ। ਗਰੇਵਾਲ ਸਾਹਿਬ ਦੇਖੋ, ਕੇ ਪੀ ਜੀ ਤੁਹਾਡੇ ਕੋਲ ਕੋਈ ਐਸਾ ਆਇਆ ਹੋਊਗਾ ਨੁਮਾਇੰਦਾ ਜਿਹਨੇ ਆਪ ਤੁਹਾਡੀ ਕਚਹਿਰੀ ਵਿੱਚ ਖੜ ਕੇ ਕਿਹਾ ਹੋਵੇ ਕਿ ਪਿਛਲੇ ਸਮੇਂ ਗਲਤੀਆਂ ਹੋਈਆਂ? ਅਸੀਂ ਤਾਂ ਸਵਾਲ, ਤੁਸੀਂ ਸਵਾਲ ਨਹੀਂ ਪੁੱਛਿਆ, ਨਾ ਕੈਪਟਨ ਸਾਹਿਬ ਨੇ ਪੁੱਛਿਆ, ਨਾ ਸਦਮਾ ਸਾਹਿਬ ਨੇ ਪੁੱਛਿਆ। ਦੇਖੋ ਇਹ ਗੱਲ ਬਿਲਕੁਲ ਕਲੀਅਰ ਆ ਸਰ, ਇਹ ਬੜਾ ਸੌਖਾ ਗਰੇਵਾਲ ਸਾਹਿਬ ਇਹ ਕਹਿਣਾ ਸਾਡੇ ਤੋਂ ਗਲਤੀ ਹੋ ਗਈ, ਬਹੁਤ ਸੌਖਾ ਸਰ। ਸਰ ਉਹਨਾਂ ਦੇ ਘਰੇ ਜਾ ਕੇ ਦੇਖੋ ਜਿਨ੍ਹਾਂ ਦੇ ਘਰੇ ਅੱਜ ਵੀ ਵਹਿਣ ਪੈਂਦੇ ਪਏ ਸਰ, ਉਹਨਾਂ ਦੇ ਘਰੇ ਜਾ ਕੇ ਦੇਖੋ ਗਰੇਵਾਲ ਸਾਹਿਬ, ਮੈਂ ਉਹਨਾਂ ਲੋਕਾਂ ਨੂੰ ਮਿਲਿਆ ਸਰ। ਗਰੇਵਾਲ ਸਾਹਿਬ ਮਾਫ ਕਰਨਾ, ਮੈਂ ਥੋੜਾ ਇਮੋਸ਼ਨਲ ਆ ਸਰ ਇਸ ਇਸ਼ੂ ਤੇ। ਕੇ ਪੀ ਜੀ ਜਿਹੜਾ KPS ਗਿੱਲ ਆ, ਜਿਹਦਾ ਇਹ ਕਰਿੰਦਾ ਸੀਗਾ, ਉਸ ਦੇ ਤਸ਼ੱਦਦ ਦਾ ਸ਼ਿਕਾਰ ਅਸੀਂ ਲੋਕ ਆ, ਮੈਂ ਤੁਹਾਡੇ ਕੋਲ ਬੈਠਾ, ਜਿਹੜਾ ਕੱਟੀਆਂ ਪਿੰਡੇ ਹਾਲੇ ਵੀ ਸਾਡੇ ਸੇਕੇ ਹੋਏ ਆ। ਮੈਂ ਇਕੱਲੇ ਇਹ ਨਹੀਂ ਕਹਿੰਦਾ ਕਿ ਮੈਂ ਸੁਣੀ ਸੁਣਾਈ ਗੱਲ ਕਰਦਾ, ਅਸੀਂ ਸਾਰੇ ਇਸ ਗੱਲ ਦੇ ਡਟ ਕੇ ਖਿਲਾਫ ਆ। ਅਕਾਲੀ ਦਲ ਬਿਲਕੁਲ ਉਹਦੀ ਹਮਾਇਤ ਨਹੀਂ ਕਰਦਾ, ਜਦੋਂ ਕਿਸੇ ਦਾ ਵਿਰੋਧ ਵੀ ਨਹੀਂ ਕਰਦੇ ਪਏ ਤੁਸੀਂ, ਸਰ ਹਮਾਇਤ ਨਹੀਂ ਕਰਦੇ, ਵਿਰੋਧ ਵੀ ਨਹੀਂ ਕਰਦੇ ਪਏ ਗਰੇਵਾਲ ਸਾਹਿਬ, ਬਿਲਕੁਲ ਡਟ ਕੇ ਅਫਸੋਸ ਤੋਂ ਵੀ ਵੱਡੀ ਗੱਲ ਆ ਕਿ ਉਸ ਬੰਦੇ ਨੂੰ ਫੜ ਕੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਛੋਟ ਨਹੀਂ ਹੋਣੀ ਚਾਹੀਦੀ, ਕੋਈ ਰਹਿਮ ਨਹੀਂ ਹੋਣਾ ਚਾਹੀਦਾ। ਠੀਕ ਹੈ ਗਰੇਵਾਲ ਸਾਹਿਬ, ਇਹਦੇ ਵਿੱਚ ਕੋਈ ਸ਼ੰਕਾ ਨਹੀਂ ਹੈਗੀ, ਗਰੇਵਾਲ ਸਾਹਿਬ ਠੀਕ ਹੈ। ਇੱਕ ਛੋਟਾ ਜਿਹਾ ਬ੍ਰੇਕ ਲਊਂਗਾ, ਬ੍ਰੇਕ ਤੋਂ ਬਾਅਦ ਅਸੀਂ ਆਖਰੀ ਹਿੱਸੇ ਵਿੱਚ ਹੋਵਾਂਗੇ, ਕੋਸ਼ਿਸ਼ ਕਰਾਂਗੇ ਆਮ ਆਦਮੀ ਪਾਰਟੀ ਦਾ ਅਸੀਂ ਰੈਕਸ਼ਨ ਲੈ ਸਕੀਏ। ਮੁਲਤਾਨੀ ਕਤਲਕਾਂਡ, ਸੈਣੀ ਮੋਟਰਸ ਅਗਵਾਕਾਂਡ, ਬਹਿਬਲ ਕਲਾ ਗੋਲੀਕਾਂਡ, ਸੈਣੀ ਦੀਆਂ ਦਿੱਕਤਾਂ ਲਗਾਤਾਰ ਵੱਧਦੀਆਂ ਪਈਆਂ, ਪਰ ਸੈਣੀ ਫਿਰ ਵੀ ਸ਼ਿਕੰਜੇ ਤੋਂ ਬਾਹਰ ਹੈ, ਇਹੀ ਸਵਾਲ ਹੈ। ਵਾਪਸ ਆ ਰਹੇ ਸਾਬਕਾ DGP ਸਮੇਤ ਸੈਣੀ ਉਸ ਇਲਾਕਾਂ ਪਿੱਛੇ ਲਿਆਉਣ 'ਚ ਨਾਕਾਮੀ ਕਿਉਂ? ਤਿੰਨੇ ਮਹਿਮਾਨ ਸਾਡਾ ਮੌਜੂਦ ਹੈਗੇ ਆ, ਆਖਰੀ ਹਿੱਸੇ ਵਿੱਚ ਅਸੀਂ। ਗਰੇਵਾਲ ਸਾਹਿਬ ਇੱਕ ਛੋਟੀ ਸਟੇਟਮੈਂਟ ਦੇ ਦਿਓ, ਬਹਿਬਲ ਕਲਾ ਗੋਲੀਕਾਂਡ ਵਿੱਚ ਸੈਣੀ ਦਾ ਜਿਹੜਾ ਜ਼ਿਕਰ ਹੋਇਆ ਉਸ 'ਤੇ ਤੁਹਾਡੀ ਸਟੇਟਮੈਂਟ ਕਿਉਂ ਨਹੀਂ? ਨਹੀਂ ਜੀ, ਕਿੱਥੇ ਸਟੇਟਮੈਂਟ ਨਹੀਂ, ਅਸੀਂ ਤਾਂ ਦੇਖੋ ਜੇ ਉਹਨੂੰ DGP ਲਾਇਆ ਤੇ ਇਸੇ ਕਰਕੇ ਲਾਇਆ, ਤੇ ਜਦੋਂ ਕੋਈ ਸਾਨੂੰ ਇਸ ਗੱਲ ਦੀ ਜਿਵੇਂ ਗੱਲ ਹੋਈ ਆ ਤੱਥਾਂ ਦੇ ਆਧਾਰ ਤੇ ਜੇ ਕੋਈ ਪੁੱਛਗਿੱਛ ਹੋਊਗੀ, ਜੇ ਕੋਈ ਸਾਡੇ ਬੰਦੇ ਨੂੰ ਪੁੱਛਿਆ ਜਾਊਗਾ ਅਸੀਂ ਉਹਦੇ 'ਚ ਕਹਾਂਗੇ। ਤੁਸੀਂ ਬਿਲਕੁਲ ਬਰੀ ਨਹੀਂ ਕਰਦੇ ਗਰੇਵਾਲ ਸਾਹਿਬ, ਤੁਸੀਂ ਬਿਲਕੁਲ ਬਰੀ ਨਹੀਂ ਕਰਦੇ ਗਰੇਵਾਲ ਸਾਹਿਬ, ਤੁਸੀਂ ਵੈਲਕਮ ਕਰਦੇ ਹੋ ਕਿ SIT ਨੇ ਪ੍ਰਦੀਪ ਸਿੰਘ ਨੂੰ ਵਾਅਦਾ ਮਾਫ ਗਵਾਹ ਬਣਾਉਣ ਲਈ ਜਿਹੜੀ ਕੋਸ਼ਿਸ਼ ਕੀਤੀ ਹੈ ਤੇ ਸੈਣੀ ਦਾ ਉੱਥੇ ਜ਼ਿਕਰ ਹੋਇਆ ਮੁੱਖ ਸਾਜ਼ਿਸ਼ ਘਾੜੇ ਵਜੋਂ, ਅਕਾਲੀ ਦਲ ਵੈਲਕਮ ਕਰਦਾ ਗਰੇਵਾਲ ਸਾਹਿਬ? ਦੇਖੋ ਜੀ, ਸਾਨੂੰ ਕੋਈ ਇਤਰਾਜ਼ ਨਹੀਂ, ਜਿਹੜਾ ਬੰਦਾ ਉੱਥੇ ਦੋਸ਼ੀ ਆ ਗੋਲੀ ਚਲਾਉਣ ਵਾਲਾ, ਉਸ ਦੇ ਬਾਰੇ 'ਚ ਕੋਈ ਗਵਾਹ ਬਣੇ, ਕੋਈ ਕੁਛ ਵੀ ਬਣੇ, ਉਹਨੂੰ ਸਜ਼ਾ ਹੋਣੀ ਚਾਹੀਦੀ ਆ। ਅਕਾਲੀ ਦਲ ਇੱਕ ਵਾਰ ਨਹੀਂ 100 ਵਾਰ ਕਹਿ ਚੁੱਕਿਆ ਕਿ ਜਿਹੜਾ ਬੰਦਾ ਦੋਸ਼ੀ ਆ ਉਸਦੇ ਖਿਲਾਫ਼ ਕਾਰਵਾਈ ਹੋਣੀ ਚਾਹੀਦੀ ਆ, ਅਸੀਂ ਇਸ ਗੱਲ ਦੇ ਨਾਲ ਡਟ ਕੇ ਖੜੇ ਆ। ਕੁਲਤਾਰ ਸਿੰਘ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਆ? ਨਹੀਂ ਨਹੀਂ ਪਹੁੰਚ ਰਹੀ, ਜਦੋਂ ਪਹੁੰਚ ਗਈ ਆਵਾਜ਼ ਦੱਸ ਦਿਓ ਕੁਲਤਾਰ ਸਿੰਘ। ਕੈਪਟਨ ਸੰਦੀਪ ਸੰਧੂ ਸਰ ਆ ਰਹੀ ਹੈ ਕੁਲਤਾਰ ਸਿੰਘ? ਕੁਲਤਾਰ ਸਿੰਘ, ਤੁਹਾਡੇ ਤੇ ਇਲਜ਼ਾਮ ਹੈ ਤੁਸੀਂ ਸਿਰਫ ਸਿਆਸਤ ਕਰਦੇ ਪਏ ਹੋ,
ਕੁਲਤਾਰ ਸੰਧਵਾ ਤੁਹਾਡੇ ਤੇ ਇਲਜ਼ਾਮ ਆ ਤੁਸੀਂ ਸਿਰਫ ਸਿਆਸਤ ਕਰਦੇ ਪਏ ਕਾਂਗਰਸ ਇਹ ਕਹਿ ਰਹੀ ਹੈ ਨਾ ਤੁਹਾਡਾ ਕੋਈ ਵਕੀਲ ਨਾ ਕੋਈ ਦਲੀਲ ਕੁਲਤਾਰ ਸੰਧਵਾ ਦਲੀਲ ਦੇ ਰਹੇ ਆ ਬਾਕੀ 2022 ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ ਸਰਕਾਰ ਜਾ ਗਈ ਹੁਣ ਸਰਕਾਰ ਦਾ ਕੈਪਟਨ ਅਮਰਿੰਦਰ ਸਿੰਘ ਜੀ ਉਹਨਾਂ ਨੇ ਕਰਨਾ ਕੰਮ ਹੁਣ ਉਹ ਗੱਲਾਂ ਕਰਕੇ ਹਰੇਕ ਪਾਸੇ ਗੱਲਾਂ ਚ ਕੱਲੇ ਲਾਰੇ ਲਾਈ ਜਾਂਦੇ ਆ ਬੇਅਦਬੀ ਵਾਲੇ ਕੇਸ ਵੀ ਲਾ ਰਹੇ ਮਤਲਬ ਹਰੇਕ ਨੌਜਵਾਨਾਂ ਨੌਕਰੀਆਂ ਚ ਵੀ ਲਾ ਰਹੇ ਆ 328 ਸਰੂਪ ਗੁੰਮ ਹੋ ਗਏ ਉਹ ਤੇ ਬਹਿਬਲ ਕਲਾ ਦਾ ਰੌਲਾ ਪਿਆ ਸੀ ਇੱਕ ਸਰੂਪ ਦਾ 328 ਸਰੂਪ ਗੁੰਮ ਹੋ ਗਏ ਕੀ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ ਉਹ ਚ ਕੁਛ ਨਹੀਂ ਜੋ ਐਸਜੀਪੀਸੀ ਕਰ ਰਹੀ ਹੈ ਜੋ ਬਾਦਲ ਦਲ ਕਰ ਰਿਹਾ ਅਕਾਲੀ ਦਲ ਨਹੀਂ ਵੇਖਦਾ ਅਕਾਲੀ ਦਲ ਦਾ ਬਹੁਤ ਵੱਡਾ ਨਾਂ ਹੈ ਜੋ ਬਾਦਲ ਦਲ ਕਰ ਰਿਹਾ ਉਹੀ ਕੁਛ ਕੈਪਟਨ ਅਮਰਿੰਦਰ ਸਿੰਘ ਕਰ ਰਹੇ ਆ ਔਰ ਉਹਨਾਂ ਨੂੰ ਪਛਤਾਉਣਾ ਪੈਣਾ ਹੈ ਬੜਾ ਸੁਨਹਿਰੀ ਮੌਕਾ ਹੈ ਇਹਨਾਂ ਕੋਲੇ ਪੰਥ ਦੀਆਂ ਅਸੀਸਾਂ ਲੈਣ ਦਾ ਪੰਥ ਦੀਆਂ ਖੁਸ਼ੀਆਂ ਲੈਣ ਦਾ ਇਹ ਲੈ ਲੈਣ ਪੰਜਾਬ ਦੇ ਲੋਕਾਂ ਦੀਆਂ ਖੁਸ਼ੀਆਂ ਲੈ ਲੈਣ ਇਹ ਇਕੱਲੇ ਹਿੰਦੂ ਸਿੱਖਾਂ ਦਾ ਮਸਲਾ ਨਹੀਂ ਹੈ ਇਹ ਸਾਰਿਆਂ ਦਾ ਮਸਲਾ ਹੈ ਇਹ ਇੱਕ ਬੁੱਚੜ ਨੂੰ ਸਜ਼ਾ ਦੇਣ ਦਾ ਮਸਲਾ ਹੈ ਉਹਨੇ ਮਤਲਬ ਫਰਕ ਕੀਤਾ ਨਹੀਂ ਹਿੰਦੂ ਸਿੱਖ ਚ ਹਰੇਕ ਨਾ ਉਹ ਕੋਹ ਕੋਹ ਕੇ ਮਾਰਿਆ ਉਹਨੇ ਹਰੇਕ ਨੂੰ ਜਿਹਦੇ ਤੇ ਉਹਦਾ ਹੱਥ ਚੱਲ ਲਿਆ ਹਰੇਕ ਨੂੰ ਲੁੱਟਿਆ ਉਸ ਬੰਦੇ ਨੇ ਸੋ ਇਹ ਕੈਪਟਨ ਅਮਰਿੰਦਰ ਸਿੰਘ ਨੂੰ ਚਾਹੀਦਾ ਕਿ ਹੁਣੇ ਜਲਦੀ ਜਿਸ ਤਰ੍ਹਾਂ ਉਹ ਨਿਗਟੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਸੀ ਉਸ ਤੋਂ ਉਹੀ ਫਾਰਮੂਲਾ ਲਾ ਕੇ ਸਿੰਘ ਨੂੰ ਵੀ ਸਲਾਖਾਂ ਪਿੱਛੇ ਦੇਣ ਕੁਲਤਾਰ ਸੰਧਵਾ ਤੁਹਾਨੂੰ ਤੁਹਾਨੂੰ ਕਿਤੇ ਇਹ ਤਾਂ ਨਹੀਂ ਲੱਗਦਾ ਪਿਆ ਕਿ ਪੰਥਕ ਏਜੰਡਾ ਇਹ ਦੋਨੋਂ ਧਿਰਾਂ ਸੈੱਟ ਕਰ ਰਹੀਆਂ ਤੇ ਆਮ ਆਦਮੀ ਪਾਰਟੀ ਟਰੈਕ ਚੋਂ ਆਊਟ ਹੋ ਰਹੀ ਹੈ ਤੁਹਾਨੂੰ ਕਿਤੇ ਇਹ ਤਾਂ ਨਹੀਂ ਲੱਗਦਾ ਪਿਆ ਦੇਖੋ ਜੀ ਅਸੀਂ ਤਾਂ ਆਮ ਬੰਦੇ ਦਾ ਸਾਡਾ ਏਜੰਡਾ ਜੀ ਕੋਈ ਸਾਡਾ ਕੋਈ ਅਸੀਂ ਤਾਂ ਸੱਚ ਬੋਲਣਾ ਜੀ ਔਰ ਸੱਚ ਬੋਲੀ ਜਾਵਾਂਗੇ ਲੋਕ ਸਾਡੇ ਨਾਲ ਨੇ ਸਾਨੂੰ ਕੋਈ ਪਰਵਾਹ ਨਹੀਂ ਕਿਸੇ ਦੀ ਕੋਈ ਸਾਨੂੰ ਕਿਵੇਂ ਸੁਣਦਾ ਕਿਵੇਂ ਨਹੀਂ ਸੁਣਦਾ ਕਿਹੜਾ ਏਜੰਡਾ ਕਿੱਧਰ ਜਾਂਦਾ ਅਸੀਂ 2022 ਤੋਂ ਬਾਅਦ ਅਸੀਂ ਇਹਨਾਂ ਨੂੰ ਦਿਖਾਵਾਂਗੇ ਵੀ ਸੱਚ ਤੇ ਹੱਕ ਸੱਚੇ ਖੜ ਕੇ ਕਿਵੇਂ ਨਿਆਂ ਦਿੱਤਾ ਜਾਂਦਾ ਅਸੀਂ ਦੇਵਾਂਗੇ ਨਹੀਂ ਤੁਹਾਨੂੰ ਇਹ ਲੱਗਦਾ ਕਿ ਦੋਨੋਂ ਧਿਰਾਂ ਮਿਲੀ ਭੁਗਤ ਕਰ ਰਹੀ ਹੈ ਕੁਲਤਾਰ ਸੰਧਵਾ ਇਹ ਤਾਂ ਹੈ ਹੀ ਇਸ ਤਰ੍ਹਾਂ ਦੇ ਪੁੱਛਣ ਨੂੰ ਡੀਜੀਪੀ ਕਿਵੇਂ ਲੱਗਦਾ ਜੀ ਜਿੱਤੇ ਕਤਲ ਦਾ ਕੇਸ ਹੋ ਰਿਹਾ ਉਹਦੇ ਬਾਰੇ ਇਹਨਾਂ ਨੇ ਇੱਕ ਵਾਰ ਵੀ ਨਹੀਂ ਕੀਤੀ ਸੈਣੀ ਆਪਣੇ ਕੇਪੀਐਸ ਗੱਲ ਬਾਰੇ ਕਦੇ ਕਦੇ ਬੋਲੇ ਇਹ ਬਾਦਲ ਕੇ ਆਪਣਾ ਖਾਲੜਾ ਸਾਹਿਬ ਵਿਚਾਰੇ ਲਾਸ਼ਾਂ ਗਿਣਦੇ ਖੁਦ ਲਾਸ਼ ਹੋ ਗਏ ਕੀ ਕੀਤਾ ਇਹਨਾਂ ਨੇ ਜਦੋਂ ਸਰਕਾਰ ਦੇ ਵਿੱਚ ਸੀ ਸੋ ਇਹ ਸਾਰਾ ਉਹੀ ਇੱਕੋ ਏਜੰਡਾ ਜੀ ਤੇ ਪੱਗਾਂ ਹੀ ਬਦਲੀਆਂ ਬਾਕੀ ਸਾਰਾ ਕੁਝ ਸੇਮ ਹੈ ਔਰ ਪੰਜਾਬ ਦੇ ਲੋਕ ਜਾਣਦੇ ਇਸ ਚੀਜ਼ ਕੈਪਟਨ ਸੰਦੀਪ ਸੰਧੂ ਲਾਸਟ ਸਟੇਟਮੈਂਟ ਤੁਹਾਡੀ ਚਾਹੀਦੀ ਹੈ ਕੈਪਟਨ ਸੰਦੀਪ ਸੰਧੂ ਇਹ ਵਾਰ ਵਾਰ ਇਲਜ਼ਾਮ ਆ ਰਿਹਾ ਤੁਹਾਡੇ ਤੇ ਕਿ ਤੁਸੀਂ ਦੋਨੋਂ ਇੱਕੋ ਤਰ੍ਹਾਂ ਕੰਮ ਕਰਦੇ ਹੋ ਤੁਹਾਡੇ ਤੇ ਉਹਨਾਂ 'ਚ ਕੋਈ ਫਰਕ ਨਹੀਂ ਕੈਪਟਨ ਸੰਦੀਪ ਸੰਧੂ ਇਸ ਦਾ ਕੋਈ ਜਵਾਬ ਦੇ ਸਕਦੇ ਹੋ ਤੁਸੀਂ ਦੇਖੋ ਇਸ ਤਰ੍ਹਾਂ ਹੈਗਾ ਕੇਪੀ ਜੀ ਮੇਰੀ ਆਵਾਜ਼ ਆ ਰਹੀ ਹੈ ਜੀ ਜੀ ਕੇਪੀ ਜੀ ਮੈਂ ਨਾ ਤੁਸੀਂ ਉਹਨਾਂ ਨੂੰ ਸਵਾਲ ਪੁੱਛਿਆ ਕੁਲਤਾਰ ਜੀ ਫਿਰ ਤਕਰੀਰ ਦੇ ਕੇ ਨਿਕਲ ਗਏ ਮੇਰਾ ਸਵਾਲ ਅੱਜ ਵੀ ਉੱਥੇ ਹੀ ਖੜਾ ਹੈ ਕਿ ਤੁਸੀਂ ਗੱਲਾਂ ਬਾਤਾਂ ਭਾਵੇਂ ਜਦੋਂ ਜਦੋਂ ਤੁਹਾਨੂੰ ਰਾਜਨੀਤੀ ਵਿੱਚ ਤੁਸੀਂ ਜਦੋਂ ਮੁੱਦਾਹੀਨ ਹੋ ਜਾਂਦੇ ਹੋ ਉਦੋਂ ਤੁਸੀਂ ਫਿਰ ਇਸ ਕਿਸਮ ਦੀਆਂ ਤਰਜ਼ਾਂ ਕੱਢਣ ਲੱਗ ਪੈਂਦੇ ਹੋ ਕੁਲਤਾਰ ਸੰਧਵਾ ਉਹ ਇਹ ਕਹਿ ਰਹੇ ਕੁਲਤਾਰ ਸੰਧਵਾ ਉਹ ਇਹ ਕਹਿ ਰਹੇ ਆ ਕਿ ਤੁਹਾਨੂੰ ਉਹ ਸਵਾਲ ਕਰ ਰਹੇ ਸੀਗੇ ਤੁਹਾਡਾ ਕੋਈ ਵਕੀਲ ਨਹੀਂ ਕੋਈ ਦਲੀਲ ਨਹੀਂ ਤੁਸੀਂ ਇਸ ਕਰਕੇ ਸਿਰਫ ਕੋਰੀ ਸਿਆਸਤ ਕਰਦੇ ਪਏ ਕਹਿ ਰਹੇ ਆ ਕਹਿੰਦੇ ਅਸੀਂ ਤਾਂ ਇਲਜ਼ਾਮ ਤੱਕ ਲੈ ਕੇ ਜਾ ਰਹੇ ਹਾਂ ਕੈਪਟਨ ਸੰਦੀਪ ਸੰਧੂ ਉਹ ਇਹ ਕਹਿ ਰਹੇ ਆ ਕਿ ਸਾਡਾ ਵਕੀਲ ਉੱਥੇ ਕਿਵੇਂ ਖੜ ਸਕਦਾ ਉਹ ਕਹਿ ਰਹੇ ਆ ਕਿ ਗੋਲੀ ਕਾਂਡ ਹੈ ਬੇਅਦਬੀ ਆ ਪਾਵਨ ਸਰੂਪ ਜਿਹੜੇ ਗੋਮੇ ਸਾਰੇ ਬਹੁਤ ਵੱਡੇ ਮੁੱਦੇ ਆ ਰਾਸ਼ਟਰੀ ਦੀ ਲੜਾਈਆਂ ਲੜਨ ਲਈ ਇਹ ਗੱਲਾਂ ਕਿਹੜੀਆਂ ਕਰਦੇ ਹੋ ਤਿੰਨ ਵਾਰੀ ਸਰਕਾਰ ਦਿੱਲੀ ਚ ਆ ਗਈ ਕੋਰਟ ਸੀਬੀਆਈ ਦੇ ਵਿੱਚ ਸੁਮੇਧ ਸੈਣੀ ਦਾ ਕੇਸ ਚੱਲ ਰਿਹਾ ਇੱਕ ਵਾਰੀ ਉੱਥੇ ਵੀ ਕੋਈ ਦਲੀਲ ਦੇ ਦਿੰਦੇ ਇੱਥੇ ਹੁਣ ਕੇਸ ਚੱਲ ਰਿਹਾ ਉਹਦੇ ਵਿੱਚ ਕੋਈ ਦਲੀਲ ਦੇ ਦਿੰਦੇ ਜਦੋਂ 302 ਲਿਖਿਆ ਉਹਦਾ ਸਵਾਗਤ ਕਰ ਦਿੰਦੇ ਜਦੋਂ ਇਹ ਕੇਸ ਖੁੱਲਿਆ ਉਹਦੀਆਂ ਜ਼ਮਾਨਤਾਂ ਜਦੋਂ ਸ਼ੁਰੂ ਹੋ ਗਈਆਂ ਰਿਜੈਕਟ ਹੋਣੀਆਂ ਲੜਾਈ ਕਿਹਨੇ ਲੜੀ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਸਰਕਾਰ ਨੇ ਹਾਂ ਅੱਜ ਇਹ ਬੈਠ ਕੇ ਹੁਣ ਗੱਲ ਆਪਾਂ ਮੁੱਦਿਆਂ ਦੀ ਕਰਨੀ ਹੈ 2022 ਚ ਆਏ ਹੈ ਕੁਲਤਾਰ ਜੀ 2017 ਵੀ ਆਇਆ ਸੀ ਸੋਚ ਉਦੋਂ ਵੀ ਤੁਹਾਡੀ ਇਹੀ ਸੀ ਪਰ ਜਿਹੜੇ ਆਮ ਲੋਕ ਹੈ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ ਉਹ ਸਾਡੇ ਸਾਰਿਆਂ ਤੋਂ ਸਿਆਣੇ ਹੈ ਮੈਂ ਤੁਹਾਨੂੰ ਇੱਕ ਪਾਸੇ ਆਲ ਦਾ ਬੈਸਟ ਕਹਿੰਦਾ 2022 ਵੀ ਪਰ ਦੂਜੇ ਪਾਸੇ ਮੈਂ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਜਦੋਂ ਆਪਾਂ ਮੁੱਦਿਆਂ ਦੀ ਗੱਲ ਕਰਨੀ ਹੈ ਉਹਦੇ ਵਿੱਚ ਆਪਦਾ ਜਿਹੜਾ ਯੋਗਦਾਨ ਹੈ ਸਿਰਫ ਆਪਾਂ ਜਿਹੜੀ ਤੁਹਾਡੀ ਪਾਰਟੀ ਦੀ ਸਟਰੈਂਥ ਹੈ ਕਿ ਸੋਸ਼ਲ ਮੀਡੀਆ ਤੇ ਅਸੀਂ ਆਕਸੀਮੀਟਰ ਵੰਡਣ ਆ ਰਹੇ ਹਾਂ ਹੁਣ ਅਸੀਂ ਜੀ ਆਹ ਸੁਮੇਧ ਸੈਣੀ ਦੇ ਵਿੱਚ ਅਸੀਂ ਆਹ ਗੱਲ ਕਹਿ ਰਹੇ ਹਾਂ
ਪਹਿਲਾਂ ਆਪਦਾ ਜਿਹੜਾ ਪੀੜੀ ਹੈ ਉਹਦੇ ਥੱਲੇ ਸੋਟਾ ਮਾਰ ਕੇ ਆਪਦੀ ਜਿਹੜੀ ਡਿਊਟੀ ਹੈਗੀ ਹੈ ਉਹਨੂੰ ਤਾਂ ਨਿਭਾ ਲੈਂਦੇ। ਅੱਜ ਤੁਸੀਂ ਇਹਦੇ ਵਿੱਚ ਕਿੰਤੂ ਪਰੰਤੂ ਕਰਨ ਦਾ ਤੁਹਾਡਾ ਹੱਕ ਹੀ ਨਹੀਂ ਹੈਗਾ। ਗੁਰਚਰਨ ਸਿੰਘ ਗਰੇਵਾਲ ਸਰ, ਲਾਸਟ ਕਮੈਂਟ ਤੁਹਾਡਾ ਗਰੇਵਾਲ ਸਾਹਿਬ। ਗਰੇਵਾਲ ਸਾਹਿਬ ਦੇਖੋ, ਗਰੇਵਾਲ ਸਾਹਿਬ ਦੇਖੋ, ਆ ਰਿਹਾ ਕੁਲਤਾਰ ਸਿੰਘ ਮਾਰ। ਗਰੇਵਾਲ ਸਾਹਿਬ ਇੱਕ ਸਮੇਤ ਸੈਣੀ ਨੂੰ ਟੰਗ ਦਿਓ, ਸਮੇਤ ਸੈਣੀ ਨੂੰ ਅੰਦਰ ਕਰ ਦਿਓ, ਇਹ ਕਿਉਂ ਨੀ ਸ਼ਬਦ ਬੋਲ ਪਾ ਰਹੇ ਸਰ ਤੁਸੀਂ? ਦੇਖੋ ਜੀ, ਦੇਖੋ ਤੁਹਾਡੇ ਕੋਲ ਜਿਹੜੇ ਜਿਹੜੀ ਅੱਜ ਦੇ ਦਾਇਰੇ ਚ ਮੈਂ ਤੁਹਾਡੇ ਕੋਲ ਬੈਠਾ ਤੇ ਮੈਂ ਤਾਂ ਟੰਗਣ ਤੋਂ ਵੀ ਗਾਹਾਂ ਦੀ ਗੱਲ ਕਰਦਾ ਵੀ ਦੇਰ ਨਾ ਲਾਓ। ਜਿਹੜਾ ਬੰਦਾ ਸਿੱਖਾਂ ਦਾ ਕਾਤਲਾ, ਜਿਹੜਾ ਮਨੁੱਖਤਾ ਦਾ ਕਾਤਲਾ, ਉਸ ਨੂੰ ਟੰਗਣ ਦੇ ਵਿੱਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਜੇ ਅੱਜ ਅਸੀਂ ਸਰਕਾਰ ਨੂੰ ਕਟਹਿਰੇ ਦਿਖਾਉਂਦੇ ਹੋ ਤੇ ਮੈਂ ਕੇਂਦਰ ਸਰਕਾਰ ਜਿਹਦੇ 'ਚ ਅਕਾਲੀ ਦਲ ਭਾਈਵਾਲ ਆ ਉਹਨੂੰ ਵੀ ਅਸੀਂ ਕਹਿੰਦੇ ਹਾਂ ਵੀ ਤੁਹਾਡੀ ਵੀ ਨਾਕਾਮੀ ਆ, ਕਿਉਂਕਿ ਜੈਡ ਸਿਕਿਉਰਿਟੀ ਉਹਨਾਂ ਦੇ ਦਾਇਰੇ ਵਿੱਚ ਆਉਂਦੀ ਆ। ਕਿਸੇ ਵੀ ਤਰ੍ਹਾਂ ਇਹ ਬਚ ਕੇ ਨਿਕਲਣਾ ਨਹੀਂ ਚਾਹੀਦਾ। ਕੇਂਦਰ ਸਰਕਾਰ ਨੂੰ ਕਹਿ ਦਿਓ ਕਿ ਸੈਣੀ ਨੂੰ ਫਟਾਫਟ ਫੜੀਏ ਆਪਾਂ ਰਲ ਕੇ ਇੱਥੇ ਇੱਥੇ ਸਰ ਕਾਂਗਰਸ ਨਾਲ ਨਹੀਂ ਤੁਰਨਾ, ਨਾ ਤੁਰੋ ਗਰੇਵਾਲ ਸਾਹਿਬ। ਮੈਂ ਕੱਲਾ ਨਹੀਂ ਬੋਲਦਾ, ਪਾਰਟੀ ਉਹਨਾਂ ਦਿਨਾਂ 'ਚ ਬੋਲੂਗੀ। ਜਿਹੜੇ ਲੋਕ ਵੀ ਇਸ ਗੱਲ ਲਈ ਲਿਪਤ ਪਾਏ ਜਾਣਗੇ ਕਿ ਉਹਨੇ ਸੈਣੀ ਨੂੰ ਬਚਾਇਆ, ਉਹਨਾਂ ਲੋਕਾਂ ਦੇ ਖਿਲਾਫ਼ ਅਸੀਂ ਡਟ ਕੇ ਆਵਾਜ਼ ਬੁਲੰਦ ਕਰਾਂਗੇ, ਭਾਵੇਂ ਸਾਡੀ ਭਾਈਵਾਲ ਕਿਉਂ ਨਾ ਹੋਵੇ। ਨਾਕਾਮੀ ਕੇਂਦਰ ਸਰਕਾਰ ਦੀ ਉਹ ਕਹਿ ਰਹੇ ਆ ਕੈਪਟਨ ਸੰਦੀਪ ਸੰਧੂ। ਤੁਸੀਂ ਮਿਊਟ ਕੀਤਾ ਹੋਇਆ। ਮੇਰਾ ਜਵਾਬ ਬੜਾ ਕੇਪੀ ਜੀ ਸਪਸ਼ਟ ਹੈ ਇਸ ਗੱਲ ਨੂੰ ਲੈ ਕੇ। ਜਦੋਂ ਇਹ ਡਿਬੇਟ ਸ਼ੁਰੂ ਹੋਈ ਸੀ ਤੇ ਹੁਣ ਡਿਬੇਟ ਆਪਾਂ ਖਤਮ ਵਾਲੇ ਪਾਸੇ ਜਾ ਰਹੇ ਹਾਂ, ਮੈਂ ਇਹੀ ਗੱਲ ਕਹਿ ਰਿਹਾ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਸਰਕਾਰ ਇਸ ਮੁੱਦੇ ਤੇ ਕਿਉਂਕਿ ਸੀਰੀਅਸ ਹੈ, ਕਿਉਂਕਿ ਬਹੁਤ ਇਸ ਮੁੱਦੇ ਨੂੰ ਲੈ ਕੇ ਬਹੁਤ ਆਪਦਾ ਜਿਹੜਾ ਡਿਊਟੀ ਆ ਉਹ ਬੜੇ ਪੁਰਜ਼ੋਰ ਤਰੀਕੇ ਨਾਲ ਨਿਭਾ ਰਹੀ ਹੈ। ਭਾਵੇਂ ਇਹ ਕੇਸ ਨੂੰ ਦੁਬਾਰਾ ਖੋਲ੍ਹ ਕੇ ਜਦੋਂ ਨਵੇਂ ਇਹਦੇ ਵਿੱਚ ਇਨਕਸ਼ਾਫ਼ ਆਏ ਉਹਨਾਂ ਨੂੰ ਲੈ ਕੇ ਇਸ ਕੇਸ ਨੂੰ ਅੱਗੇ ਲੈ ਕੇ ਜਾਣ ਤੋਂ ਭਾਵੇਂ ਸੁਪਰੀਮ ਕੋਰਟ ਤੱਕ ਉਹ ਅੱਜ ਪਹੁੰਚ ਗਿਆ। ਇੱਕ ਮੈਨੂੰ ਗੱਲ ਦੱਸੋ, ਅੱਜ ਉਹਦਾ ਵਾਰੰਟ ਨਿਕਲੇ ਪਏ ਹੈ ਉਹਦੀਆਂ ਪੀਓ ਵਾਲੀਆਂ ਜਿਹੜੀਆਂ। ਸਰ, ਉਹ ਸਰਕਾਰੀ ਵਕੀਲ ਦੀ ਵਜ੍ਹਾ ਕਰਕੇ ਪਹੁੰਚਿਆ ਕੈਪਟਨ ਸੰਦੀਪ ਸੰਧੂ ਜਾਂ ਪ੍ਰਦੀਪ ਵਿਰਕ ਵਕੀਲ ਦੀ ਵਜ੍ਹਾ ਕਰਕੇ ਪਹੁੰਚਿਆ? ਨਾ, ਗੱਲ ਸੁਣੋ ਸਾਹਿਬ, ਸਿਹਰਾ ਜਿਹੜਾ ਮਰਜ਼ੀ ਬੰਨਣਾ ਚਾਹੇ ਬੰਨ ਲੇ, ਪ੍ਰਦੀਪ ਵਿਰਕ ਹੋਣਾ ਦਾ ਕੀ ਰੋਲ ਹੈ ਇਹਦੇ ਵਿੱਚ? ਰੋਲ ਹੈਗਾ ਤਾਂ ਪੰਜਾਬ ਸਰਕਾਰ ਦਾ, ਕੈਪਟਨ ਅਮਰਿੰਦਰ ਸਿੰਘ ਦਾ। ਅੱਜ ਇਹ ਕਟਹਿਰੇ 'ਚ ਕੇਸ ਆਇਆ, ਅੱਜ ਇਸ ਕੇਸ ਨੂੰ ਆਪਾਂ ਪਹਿਲਾਂ ਤਾਂ ਜੀਵਤ ਹੀ ਕੀਤਾ, ਅੱਜ ਆਪਾਂ ਗੱਲਾਂ ਸਾਰੇ ਇਸ ਤੇ ਕਰ ਰਹੇ ਹਾਂ। ਇਸ ਕੇਸ ਨੂੰ ਜੀਵਤ ਕਰਨ ਲਈ ਕਿਹਨੇ ਕੋਸ਼ਿਸ਼ ਕੀਤੀ? ਮੈਨੂੰ ਪਹਿਲਾਂ ਇਹ ਦੱਸੋ, ਅਸੀਂ ਦੇਖੀ ਆ ਤਿੰਨੇ ਕਿ ਕੁਲਤਾਰ ਜੀ ਨੇ ਕੀਤੀ, ਉਹਨਾਂ ਦੀ ਪਾਰਟੀ ਨੇ ਕੀਤੀ, ਗਰੇਵਾਲ ਸਾਹਿਬ ਨੇ ਕੀਤੀ, ਉਹਨਾਂ ਦੀ ਪਾਰਟੀ ਨੇ ਕੀਤੀ ਕਿ ਕਾਂਗਰਸ ਪਾਰਟੀ ਨੇ ਕੀਤੀ, ਕਿਹਨੇ ਕੀਤੀ? ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਕੀਤੀ ਤੁਸੀਂ ਆਮ ਆਦਮੀ ਪਾਰਟੀ ਦੇ ਆਪ ਨੂੰ ਰਿਪ੍ਰੈਜ਼ੈਂਟੇਟਿਵ ਕਹਿੰਦੇ ਹੋ ਕਿ ਅਸੀਂ ਆਮ ਆਦਮੀ ਦੇ ਹੱਕਾਂ ਲਈ ਲੜਦੇ ਹਾਂ, ਹੱਕ ਦੇ ਅਧੀਨ ਕਹਿ ਰਿਹਾ, ਕਿਉਂ ਨਹੀਂ ਕਰ ਸਕਦੇ? ਚਲੋ, ਮੇਰੇ ਕੋਲ ਵਕਤ ਹੈ ਨਹੀਂ ਹੈ ਹੁਣ। ਕੈਪਟਨ ਸੁਨੀਲ ਸੰਧੂ ਤੁਹਾਡਾ ਬਹੁਤ ਧੰਨਵਾਦ, ਕੁਲਤਾਰ ਸੰਧੂ ਤੁਹਾਡਾ ਬਹੁਤ ਧੰਨਵਾਦ, ਗੁਰਚਰਨ ਸਿੰਘ ਗਰੇਵਾਲ ਤੁਹਾਡਾ ਬਹੁਤ ਧੰਨਵਾਦ। ਕੁੱਲ ਮਿਲਾ ਕੇ ਅਸੀਂ ਸਵਾਲ ਸੈਣੀ ਦਾ ਕੀਤਾ ਸੀ, ਸ਼ਿਕੰਜੇ ਤੋਂ ਬਾਹਰ ਕਿਉਂ ਸੈਣੀ? ਤੁਸੀਂ ਤਿੰਨੇ ਜਿਹੜੀਆਂ ਵੱਡੀਆਂ ਪਾਰਟੀਆਂ, ਵੱਡੀਆਂ ਧਿਰਾਂ ਪੰਜਾਬ ਦੀਆਂ, ਉਹਨਾਂ ਨੂੰ ਸੁਣ ਲਿਆ, ਉਹਨਾਂ ਦੀ ਤਕਰੀਰ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਕਿਹੜੀ ਸਰਕਾਰ ਕੀ ਕੋਸ਼ਿਸ਼ ਕਰ ਰਹੀ ਹੈ, ਭਾਈਵਾਲਾਂ ਦੀ ਸਰਕਾਰ ਕੀ ਕਰ ਰਹੀ ਹੈ, ਸੂਬਾ ਸਰਕਾਰ ਕੀ ਕਰ ਰਹੀ ਹੈ, ਅਤੇ ਦਿੱਲੀ ਵਿੱਚ ਬੈਠੀ ਆਮ ਆਦਮੀ ਪਾਰਟੀ ਸਰਕਾਰ ਕੀ ਕਰ ਰਹੀ ਹੈ। ਇਹ ਸਾਰੇ ਸਵਾਲ ਅਸੀਂ ਪੁੱਛਣ ਦੀ ਕੋਸ਼ਿਸ਼ ਕੀਤੀ ਹੈ, ਟੈਕਨੀਕਲੀ ਲੀਗਲੀ ਕਿੱਥੇ ਜਾ ਕੇ ਇਹ ਮੁੱਦਾ ਖੜਦਾ ਉਹ ਵੱਖਰਾ ਹੈਗਾ, ਪਰ ਪੋਲੀਟੀਕਲ ਇਸ਼ੂ ਹੈਗਾ। ਸੈਣੀ 'ਤੇ ਸਟੇਟਮੈਂਟ ਦੇਣ ਤੋਂ ਸਾਰੇ ਘਬਰਾਉਂਦੇ ਪਏ ਆ, ਕਿਉਂ ਘਬਰਾਉਂਦੇ ਪਏ ਆ? ਸਵਾਲ ਇਹ ਵੱਡਾ, ਅਤੇ ਫੈਸਲਾ ਆਵਾਮ ਨੇ ਕਰਨਾ ਕਿ ਸਰਕਾਰਾਂ ਅਤੇ ਸਿਆਸਤ ਦੇ ਵਿਚਾਲੇ ਸੈਣੀ ਦਾ ਬਣੇਗਾ ਕਿ ਸੈਣੀ ਨੂੰ ਕਸਟੋਡੀਅਲ ਇੰਟੈਰੋਗੇਸ਼ਨ ਦੇ ਵਿੱਚ ਲਿਆਂਦਾ ਜਾ ਸਕਦਾ, ਸੁਪਰੀਮ ਕੋਰਟ ਦੇ ਵਿੱਚ ਸੈਣੀ ਦੇ ਕੇਸ ਦਾ ਕੀ ਬਣੂਗਾ। ਬਹੁਤ ਸਾਰੇ ਸਵਾਲ ਆ ਤੁਹਾਡੇ ਜ਼ਿਹਨ ਦੇ ਵਿੱਚ, ਤੁਸੀਂ ਜਿਹੜੇ ਸਵਾਲ ਸਾਨੂੰ ਭੇਜ ਦਿਓ ਉਹ ਸਵਾਲ ਮੈਂ ਇਸ ਮੰਚ 'ਤੇ ਰੱਖਦਾ, ਅਤੇ ਅੱਜ ਤਿੰਨੇ ਧਿਰਾਂ ਤੁਹਾਡੇ ਸਾਹਮਣੇ ਰੱਖ ਦਿੱਤੀਆਂ। ਫੈਸਲਾ ਤੁਸੀਂ ਕਰਨਾ ਕੌਣ ਸਹੀ ਕਹਿ ਰਿਹਾ ਅਤੇ ਕੌਣ ਗਲਤ ਕਹਿ ਰਿਹਾ। ਬਹੁਤ ਧੰਨਵਾਦ।